ਧੰਨ ਵਾਹਿਗੁਰੂ ਸਾਹਿਬ ਜੀ ਤੈਂਡੀ ਬੰਦਿਸ਼ ਮੈਂ ਕੋਏ ਨਾ ਡਿੱਠਾ ਨਾਨਕ ਮਨ ਭਾਣਾ ਕੋਲ ਕੁਮਾਈ ਤਿਸ ਮਿੱਤਰ ਵਿਚੋਲੇ ਜੈ ਮਿਲ ਕੰਤ ਪਛਾਣਾ ਸੁਹਾਵੇ ਜਾਂ ਤੋ ਧਿਰ ਜੁਲਦੇ ਸੀਸ ਸੁਹਾਵਾ ਚਰਣੀ ਮੁਖ ਸੁਹਾਵਾ ਜਾਂ ਤੋ ਜਸ ਗਾਵੇ ਜੀਉ ਪਿਆ ਤੋ ਸ਼ਰਣੀ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਇਹ ਬੇਨੰਤੀ ਸੁਣ ਪ੍ਰਭ ਮੇਰੇ ਦੇਹ ਨਾਮ ਕਰ ਆਪਣੇ ਚਿਹਰੇ ਆਪਣੀ ਸ਼ਰਨ ਰਾਖ ਪ੍ਰਭ ਦਾਤੇ ਗੁਰ ਪ੍ਰਸਾਦ ਕਿਨੈ ਬਿਰਲੈ ਜਾਤੇ ਸੁਣੋ ਬਿਨੋ ਪ੍ਰਭ ਮੇਰੇ ਮੀਤਾ ਚਰਨ ਕਮਲ ਵਸੈ ਮੇਰੇ ਚੀਤਾ ਨਾਨਕ ਏਕ ਕਰੈ ਅਰਦਾਸ ਵਿਸਰ ਨਾਹੀਂ ਪੂਰਨ ਗੁਣ ਤਾਸ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਰਾਗ ਮਾਰੂ ਬਾਣੀ ਰਵਿਦਾਸ ਜੀਓ ਕੀ ਇੱਕ ਓਅੰਕਾਰ ਸਤ ਗੁਰ ਪ੍ਰਸਾਦ ਐਸੀ ਲਾਲ ਤੁਝ ਬਿਨ ਕੌਣ ਕਰੈ
गरीब निवाज गुसैया मेरा, माथे छत्र तरे ऐसी लाल, तुझ बिन कौन करे। गरीब निवाज गुसैया मेरा, माथे छत्र तरे रहाओ, जा की शोत जगत कौ लागे। ता पर तुही तरे, नीचहां ऊच करे मेरा गोविंद। काहूं ते ना डरे, नाम देव कबीर तिलोचना, सदना सैन तरे। कह रवदास सुनो रे संतो, हार दियो ते सबे सरे। नाम देव कबीर तिलोचना, सदना सैन तरे। कह रवदास सुनो रे संतो, हर जियो ते सबे सरे। वाहिगुरु जी का खालसा, वाहिगुरु जी की फतेह। परम सन्मान योग चवर छत्र तख्त दे मालक, सिद्धांतां दे खजाने, गुरता गद्दी ते सुभाईमान, सर्ब सांझी वालता दे पैगंबर, मनुखता दे रहबर शब्द गुरपीरा, गहर गंभीरा धन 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 श्री गुरु ग्रंथ साहिब महाराज जी दे पावन पवित्र चरण कमलों पास सुभाईमान होए बैठे गुरु सवारे सत संगी जनों वडभागे हां, जिन्हां नूं जाहर पीर जगत गुर बाबा धन श्री गुरु नानक साहिब महाराज वड जोधा बहु पर उपकारी सतगुरु गुरु हरगोबिंद साहिब महाराज जी दी चरण छो प्राप्त इतिहासिक अस्थान गुरद्वारा दमदमा साहिब विखे नतमस्तक होण दा सुभागा समा प्राप्त होया। सतगुरु की रहमत सदका आप जी ने गुरु ज्ञान की रसना दे पासों इलाही बाणी आसा की वार दे रस भिन्ने शब्द कीर्तन श्रवण किते ने।
उपरंत धन श्री गुरु ग्रंथ साहिब महाराज जी की चल रही लड़ीवार कथा विचार दे अधीन अज भगत रविदास जी की पावन रसना तो उच्चारण किए हुए राग मारू दे अंदर दर्ज धन श्री गुरु ग्रंथ साहिब महाराज जी दे पावन अंग 1106 दे उपर सुभाईमान संपूर्ण शब्द का पाठ आप जी ने श्रवण किया। सतगुरु कृपा करन अपने इन पावन बचना दी विचार गुरमत सिद्धांतां दे अनुकूल करवा लैन। सरबत संगत विचार आरंभ करन तो पहलां लवाइए गुरु चरणा विच हाजरी। बड़े प्यार अते सत्कार सहत उच्चारण करो जी सतनाम श्री वाहे गुरु सतनाम श्री वाहे गुरु। सतगुरु गुरु अर्जन साहब महाराज ने कृपा कीती है जिथे रब्बी बाणी दी संपादना भाई गुरदास दे कोलों करवाई है ते बाणी दी जिहड़ी तरतीब है वह बड़े सुचज्जे ढंग दे नाल कीती गई है। जिवें पिछे आप शब्दां दी विचार श्रवण कर चुके हो गुरु साहिबाना दी बाणी तो बाद फिर भगत कबीर जी दी बाणी फिर भगत नामदेव साहब दी ते फिर भगत रविदास जी दी बाणी दर्ज है। रागां दे आधार ते जिवें जिवें रागां दे विच शब्द दर्ज ने वैसे भगत रविदास जी दे कुल 40 शब्द ने ते 2 शब्द मारू राग दे विच ने ते अज पहले मारू राग वाले शब्द दी विचार आरंभ है। सतगुरु कृपा कर देने राग मारू बाणी भगत रविदास जीओ की, क्योंकि सतगुरु ने भगतां नूं बड़ा सत्कार दिता है, भगतां नूं बड़ा माण दिता है अपने घर विच। जदों गुरु ग्रंथ साहिब महाराज दी बाणी पढ़ो ते गुरु साहिबाना दी बाणी शुरू हुंदी है उत्थे है महला पहला, महला दूजा, महला तीजा, चौथा, पंजवां, नौवां। इस तरीके नाल जदों भगतां दी बाणी शुरू होवे ते सतगुरु ने भगतां दा नाम ते जेड़े भगत दी बाणी शुरू हुंदी है बाणी भगत कबीर जी की, जी शब्द नाल वरतिया सत्कारवाच। इत्थे गुरु अर्जन साहिब महाराज सच्चे पातशाह ने भाई गुरदास दे कोलों दर्ज करवाया राग मारू। मारू राग दे विच इस शब्द नूं गाउण दी हदायत है, मारू राग विच दर्ज है बाणी भगत रविदास जीओ की। भगत रविदास जी दी बाणी शुरू होई है एक ओंकार, अकाल पुरख परमात्मा एक है, ब्रह्म पसारा जिन्नी रचना उस एक मालक ने रची है, पर वो आप सदीव काल रहन वाला है, सत है, सच है। ऐसा परमात्मा गुर प्रसाद गुरु दी कृपा दे नाल मिलदा है। भगत रविदास जी ने कृपा कीती कहिंदे ऐसी लाल तुझ बिन कौन करे, गरीब निवाज गुसैया मेरा माथे छत्र तरे। ये रहाउ दी पंक्ति है। कहिंदे ऐ समरथ अकाल पुरख परमात्मा तेरे तो बिना ऐसी कृपा कोई भी नहीं कर सकदा।
ਤੂੰ ਗਰੀਬਾਂ ਨੂੰ ਨਿਵਾਜਣ ਵਾਲਾ ਹੈ। ਗਰੀਬਾਂ ਨੂੰ ਨਿਵਾਜ ਕੇ ਅਤੇ ਗਰੀਬਾਂ ਦੇ ਸਿਰ ਦੇ ਉੱਪਰ ਛਤਰ ਚਲਾਉਣ ਵਾਲਾ ਵੀ ਤੂੰ ਹੈ। ਫਿਰ ਇਸੇ ਹੀ ਸ਼ਬਦ ਵਿੱਚ ਗੱਲ ਕੀਤੀ, ਕਹਿੰਦੇ ਜਾ ਕੀ ਛੋਤ ਜਗਤ ਕੋ ਲਾਗੈ। ਜਿਨ੍ਹਾਂ ਨੂੰ ਕਦੀ ਲੋਕ ਕਹਿੰਦੇ ਸਨ ਨਾ ਵੀ ਇਹ ਸ਼ੂਦਰ ਹੈ, ਇਹ ਨੀਵੀਂ ਜਾਤ ਵਾਲਾ ਅਤੇ ਇਹਦਾ ਪਰਛਾਵਾਂ ਵੀ ਚੌਂਕੇ ਅਤੇ ਚੁੱਲ੍ਹੇ 'ਤੇ ਪੈ ਜਾਏ ਅਤੇ ਸਾਡਾ ਚੌਂਕਾ ਅਤੇ ਚੁੱਲ੍ਹਾ ਅਤੇ ਅੰਨ ਪਿੱਟਿਆ ਜਾਂਦਾ, ਭ੍ਰਿਸ਼ਟ ਹੋ ਜਾਂਦਾ। ਭਗਤ ਰਵਿਦਾਸ ਕਹਿੰਦੇ ਮਾਲਕਾ, ਜਿਨ੍ਹਾਂ ਦਾ ਕਦੀ ਪਰਛਾਵਾਂ ਪੈਣ ਦੇ ਨਾਲ ਲੋਕ ਪਿੱਟੇ ਜਾਂਦੇ ਸਨ, ਸੰਸਾਰ ਭ੍ਰਿਸ਼ਟ ਹੋ ਜਾਂਦਾ ਸੀ, ਪਿੱਟਿਆ ਜਾਂਦਾ ਸੀ, ਪਰ ਉਹਨਾਂ 'ਤੇ ਤਰਸ ਕਰਨ ਵਾਲਾ, ਉਹਨਾਂ 'ਤੇ ਰਹਿਮਤ ਕਰਨ ਵਾਲਾ ਵੀ ਤੂੰ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਆਪਣੀਆਂ ਉਦਾਸੀਆਂ ਦੇ ਦੌਰਾਨ ਆਪਣਾ ਸਾਥੀ ਚੁਣਦੇ ਨੇ ਅਤੇ ਸਾਥੀ ਹੈ ਭਾਈ ਮਰਦਾਨਾ, ਜਿਹੜਾ ਬ੍ਰਾਹਮਣ ਦੀ ਵਰਨ ਵੰਡ ਦੇ ਮੁਤਾਬਕ ਉਹ ਸ਼ੂਦਰ ਹੈ, ਅਤੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਪੰਡਿਤ ਹਰਦਿਆਲ ਜਨੇਊ ਪਾਉਣ ਲੱਗਾ ਅਤੇ ਸਤਿਗੁਰੂ ਕਹਿਣ ਲੱਗੇ ਵੀ ਤੁਸੀਂ ਮੇਰੇ ਸਾਥੀ, ਮੇਰੇ ਭਰਾ ਭਾਈ ਮਰਦਾਨੇ ਨੂੰ ਇਹ ਜੰਜੂ ਪਾਓ, ਅਤੇ ਉੱਥੇ ਪੰਡਿਤ ਹਰਦਿਆਲ ਦਾ ਇਹ ਜਵਾਬ ਹੈ ਵੀ ਇਹ ਜਿਹੜਾ ਜੰਜੂ ਹੈ ਇਹ ਕੇਵਲ ਖੱਤਰੀ ਪਾ ਸਕਦਾ, ਬ੍ਰਾਹਮਣ ਦਾ ਹੋਰ ਹੈ, ਵੈਸ਼ ਦਾ ਹੋਰ ਹੈ, ਅਤੇ ਸ਼ੂਦਰ ਨੂੰ ਅਧਿਕਾਰ ਹੀ ਨਹੀਂ ਜੰਜੂ ਪਾਉਣ ਦਾ। ਜਦੋਂ ਪੰਡਿਤ ਇਹ ਜਵਾਬ ਦਿੰਦਾ ਵੀ ਅਧਿਕਾਰ ਨਹੀਂ ਸ਼ੂਦਰ ਨੂੰ ਜੰਜੂ ਪਾਉਣ ਦਾ, ਅਤੇ ਸਤਿਗੁਰੂ ਕਹਿੰਦੇ ਮੇਰੀ ਭੈਣ ਬੇਬੇ ਨਾਨਕੀ ਮੇਰੇ ਤੋਂ 5 ਸਾਲ ਵੱਡੀ ਹੈ ਉਹਨੂੰ ਪਹਿਨਾ ਦਿਓ, ਕਹਿੰਦਾ ਵੀ ਔਰਤ ਨੂੰ ਵੀ ਅਧਿਕਾਰ ਨਹੀਂ ਜੰਜੂ ਪਾਉਣ ਦਾ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵੀ ਇਹਦਾ ਮੀਨਿੰਗ ਕੀ ਹੈ, ਭਾਵ ਕੀ ਹੈ, ਕਾਹਦੇ ਲਈ ਪਾਉਣਾ ਹੈ, ਅਤੇ ਪੰਡਿਤ ਦਾ ਜਵਾਬ ਹੈ ਵੀ ਬੰਦਾ ਆਪਣੇ ਧਰਮ ਦੇ ਵਿੱਚ ਪ੍ਰਵੇਸ਼ ਕਰ ਜਾਂਦਾ, ਇਹ ਧਰਮ ਦਾ ਚਿੰਨ੍ਹ ਹੈ। ਸਤਿਗੁਰੂ ਕਹਿੰਦੇ ਕਮਾਲ, ਇਹ ਤੁਹਾਡੇ ਧਰਮ ਦਾ ਚਿੰਨ੍ਹ, ਤੁਹਾਡੇ ਧਰਮ ਦੀ ਆਰੰਭਤਾ, ਧਰਮ ਦੀ ਸ਼ੁਰੂਆਤ ਇਹ ਦੋ ਭਰਾਵਾਂ ਦੇ ਵਿੱਚ ਵਿੱਥ ਪਾ ਰਹੀ ਹੈ, ਦੋ ਭਰਾਵਾਂ ਦੇ ਵਿੱਚ ਪਿਆਰ ਦੇ ਵਿੱਚ ਵਿੱਥ ਪਾ ਰਿਹਾ ਤੁਹਾਡੇ ਧਰਮ ਦਾ ਇਹ ਚਿੰਨ੍ਹ, ਦੋ ਸੱਕੇ ਭੈਣ ਅਤੇ ਭਰਾ ਦੇ ਪਿਆਰ ਦੇ ਵਿੱਚ ਵਿੱਥ ਪਾ ਰਿਹਾ। ਜਿਹੜਾ ਜੰਜੂ ਦੋ ਭਰਾਵਾਂ ਦੇ ਪਿਆਰ ਵਿੱਚ ਵਿੱਥ ਪਾਉਣ ਵਾਲਾ ਹੈ, ਭੈਣ ਅਤੇ ਭਰਾ ਦੇ ਪਿਆਰ ਵਿੱਚ ਵਿੱਥ ਪਾਉਣ ਵਾਲਾ ਹੈ, ਮਾਂ ਅਤੇ ਪੁੱਤਰ ਦੇ ਪਿਆਰ ਵਿੱਚ ਵਿੱਥ ਪਾਉਣ ਵਾਲਾ, ਉਹ ਮੈਂ ਨਹੀਂ ਪਾਵਾਂਗਾ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਜੇਕਰ ਵਰਨ ਵੰਡ ਦੇ ਉੱਪਰ ਚੋਟ ਮਾਰੀ ਹੈ ਤਾਂ ਉਹ ਜੰਜੂ ਪਾਉਣ ਤੋਂ ਇਨਕਾਰ ਕਰਨਾ ਸੀ। ਉੱਥੇ ਸਤਿਗੁਰੂ ਨੇ ਔਰਤ ਨੂੰ ਵੀ ਬਰਾਬਰ ਦਾ ਅਧਿਕਾਰ ਦਿੱਤਾ ਅਤੇ ਬਾਬਾ ਨਾਨਕ ਔਰਤਾਂ ਦੇ ਹੱਕ ਦੇ ਵਿੱਚ ਖਲੋ ਕੇ ਉੱਥੇ ਵੀ ਹਾਂ ਦਾ ਨਾਰਾ ਮਾਰਦਾ ਹੈ। ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਤਾੜੇ ਜਾ ਚੁੱਕੇ ਲੋਕਾਂ ਨੂੰ ਸਭ ਤੋਂ ਵਾਰ, ਪਹਿਲੀ ਵਾਰ ਉੱਚਾ ਚੁੱਕਣ ਦੀ ਗੱਲ ਕੀਤੀ, ਸਭ ਤੋਂ ਪਹਿਲੀ ਵਾਰ ਆਪਣੀ ਸਰੀਰਕ ਉਮਰ ਜਾਂ ਜ਼ਿੰਦਗੀ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲਾਂ ਆਵਾਜ਼ ਬੁਲੰਦ ਕੀਤੀ ਹੈ, ਉਹ ਲਤਾੜੇ ਜਾ ਚੁੱਕੇ ਲੋਕਾਂ ਨੂੰ ਉਤਾਂਹ ਚੁੱਕਿਆ ਅਤੇ ਔਰਤ ਦੇ ਹੱਕਾਂ ਦੇ ਪ੍ਰਤੀ ਆਵਾਜ਼ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬੁਲੰਦ ਕੀਤੀ ਅਤੇ ਸਤਿਗੁਰੂ ਆਪਣਾ ਸਾਥੀ ਚੁਣਦੇ ਨੇ ਅਤੇ ਭਾਈ ਮਰਦਾਨਾ ਜਿਹੜਾ ਬ੍ਰਾਹਮਣ ਦੀ ਵਰਨ ਵੰਡ ਦੇ ਮੁਤਾਬਕ ਸ਼ੂਦਰ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਮੁਸਲਮਾਨ ਘਰ ਦੇ ਵਿੱਚ ਪੈਦਾ ਹੋਣ ਵਾਲੇ, ਜਨਮ ਲੈਣ ਵਾਲੇ, ਪੜ੍ਹਨ ਅਤੇ ਪੜ੍ਹਨ ਵਾਲਿਆਂ ਦੀ ਬਾਣੀ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ 'ਚ ਦਰਜ ਹੈ। ਮੁਸਲਮਾਨਾਂ ਦੇ ਘਰਾਂ ਵਿੱਚ ਜਨਮ ਲੈਣ ਵਾਲੇ, ਇਸਲਾਮ 'ਚ ਪੈਦਾ ਹੋਣ ਵਾਲੇ, ਪਰ ਜਿਹਨੂੰ ਬ੍ਰਾਹਮਣ ਆਖਦਾ ਵੀ ਇਹ ਸ਼ੂਦਰ ਹੈ, ਜਿਹੜੀ ਵਾਰ ਹੈ
ਰਾਮਕਲੀ ਰਾਗ ਦੇ ਵਿੱਚ ਬਾਬਾ ਸੱਤਾ ਜੀ ਤੇ ਬਲਵੰਡ ਜੀ ਦੀ ਰਾਏ ਬਲਵੰਡ ਤਥਾ ਸੱਤੈ ਡੂਮ ਆਖੀ। ਡੂਮ ਦਾ ਅਰਥ ਹੀ ਮਰਾਸੀ ਹੈ। ਬ੍ਰਾਹਮਣ ਆਖਦਾ ਵੀ ਭਾਈ ਮਰਦਾਨਾ ਮਰਾਸੀ ਹੈ, ਪਰ ਭਗਤ ਰਵਿਦਾਸ ਕਹਿੰਦੇ ਵੀ ਜਾ ਕੀ ਛੋਤ ਜਗਤ ਕੋ ਲਾਗੈ। ਸਾਰਾ ਸੰਸਾਰ ਦੇ ਅੰਦਰ ਇਹ ਭਰਮ ਪੈ ਗਿਆ ਸੀ ਵੀ ਸ਼ੂਦਰ ਦਾ ਪਰਛਾਵਾਂ ਵੀ ਪੈ ਜਾਵੇ ਤੇ ਇਹ ਭੇਟ ਦਿੰਦਾ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਪਹਿਲੀ ਉਦਾਸੀ ਦੇ ਦੌਰਾਨ ਹਰਿਦੁਆਰ ਗੰਗਾ ਜਾਂਦੇ ਨੇ, ਵੈਸ਼ਨਵ ਸਾਧ ਦਾ ਉੱਥੇ ਡੇਰਾ, ਤੇ ਉਹ ਵੈਸ਼ਨਵ ਸਾਧ ਬੜਾ ਭਰਮ ਲੋਕਾਂ ਨੂੰ ਪਾਈ ਬੈਠਾ ਵੀ ਮੈਂ ਬੜੀ ਸੋਚ ਰੱਖਦਾ। ਉਹਨੇ ਸਭ ਤੋਂ ਪਹਿਲਾਂ ਆਪਣੇ ਚੌਂਕੇ ਤੇ ਚੁੱਲ੍ਹੇ ਨੂੰ ਗਾਂ ਦੇ ਗੋਹੇ ਦਾ ਪੋਚਾ ਦਿੱਤਾ। ਪੋਚਾ ਫੇਰ ਕੇ ਉਹਨੇ ਲੱਕੜਾਂ ਧੋਤੀਆਂ, ਲੱਕੜਾਂ ਧੋ ਕੇ ਸੁਕਾ ਕੇ ਅੱਗ ਬਾਲੀ ਜਦੋਂ ਆਪਣੇ ਚੁੱਲ੍ਹੇ ਦੇ ਵਿੱਚ, ਤੇ ਧੂੰਆਂ ਨਿਕਲਦਾ ਪ੍ਰਤੀਤ ਹੋਇਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਖਿਆ ਵੀ ਭਾਈ ਮਰਦਾਨਿਆਂ, ਉਹ ਸਾਹਮਣੇ ਅੱਗ ਬਲਦੀ ਹੈ ਤੇ ਜਾ ਅੱਗ ਲੈ ਕੇ ਆ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਮਰਦਾਨੇ ਨੂੰ ਭੇਜਿਆ ਅੱਗ ਲੈਣ ਵਾਸਤੇ। ਜਦੋਂ ਅੱਗ ਲੈਣ ਦੀ ਮੰਗ ਜਾ ਕੇ ਵੈਸ਼ਨਵ ਸਾਧੂ ਦੇ ਅੱਗੇ ਰੱਖੀ ਤੇ ਉਹ ਗੁੱਸੇ ਦੇ ਵਿੱਚ, ਕ੍ਰੋਧ ਦੇ ਵਿੱਚ ਲੋਹਾ ਲਾਖਾ ਹੋ ਗਿਆ। ਬਲਦੀ ਲੱਕੜ ਚੋ ਲੈ ਕੇ ਭਾਈ ਮਰਦਾਨੇ ਮਗਰ ਲੱਗਾ, ਅੱਗੇ ਅੱਗੇ ਭਾਈ ਮਰਦਾਨਾ, ਪਿੱਛੇ ਪਿੱਛੇ ਸਾਧੂ, ਕਿਉਂਕਿ ਵਿਸਾਖੀ ਦਾ ਮੇਲਾ ਲੱਗਾ ਹੋਇਆ ਸੀ ਹਰਿਦੁਆਰ ਤੇ ਲੋਕਾਂ ਦੀ ਭੀੜ ਕਾਫੀ ਇਕੱਠੀ ਹੋ ਗਈ ਰੌਲਾ ਪੈਂਦਿਆਂ ਦੇਖ ਕੇ। ਤੇ ਪਿੱਛੇ ਪਿੱਛੇ ਜਦੋਂ ਉਹ ਵੈਸ਼ਨਵ ਸਾਧੂ ਬਲਦੀ ਲੱਕੜ ਦਾ ਚੋ ਲੈ ਕੇ ਆ ਰਿਹਾ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਦੇਖਿਆ, ਭਾਈ ਮਰਦਾਨਾ ਕੋਲ ਪਹੁੰਚਿਆ। ਸਤਿਗੁਰੂ ਨੇ ਬੜੇ ਠਰੰਮੇ ਦੇ ਨਾਲ ਇਹ ਗੱਲ ਆਖੀ ਵੀ ਸਾਧੂ ਜੀ, ਅਸੀਂ ਤੇ ਆਪਣੇ ਸਾਥੀ ਭਾਈ ਮਰਦਾਨੇ ਨੂੰ ਤੁਹਾਡੇ ਕੋਲ ਭੇਜਿਆ ਸੀ, ਪਰ ਤੁਸੀਂ ਆਪ ਹੀ ਅੱਗ ਲੈ ਕੇ ਆ ਗਏ। ਉਹਦਾ ਕ੍ਰੋਧ ਹੋਰ ਵੱਧ ਗਿਆ। ਉਹ ਕਹਿੰਦਾ ਮੈਂ ਅੱਗ ਲੈ ਕੇ ਨਹੀਂ ਆਇਆ, ਇਸ ਅੱਗ ਦੇ ਨਾਲ ਇਸ ਤੇਰੇ ਸ਼ੂਦਰ ਸਾਥੀ ਨੂੰ ਮੈਂ ਸਾੜਨ ਵਾਸਤੇ ਆਇਆ। ਇਹ ਨੀਚ ਹੈ, ਇਹ ਨੀਵੀਂ ਜਾਤ ਵਾਲਾ ਹੈ, ਪਰ ਹੋਇਆ ਕੀ, ਇਹਨੇ ਮੇਰਾ ਚੌਂਕਾ ਤੇ ਚੁੱਲ੍ਹਾ ਪਿੱਟ ਦਿੱਤਾ, ਭ੍ਰਿਸ਼ਟ ਹੋ ਗਿਆ। ਇਸ ਕਰਕੇ ਜਿਹੜਾ ਮੈਂ ਪ੍ਰਸ਼ਾਦਾ ਭੋਜਨ ਤਿਆਰ ਕਰਨਾ ਸੀ ਉਹ ਹੁਣ ਸੁੱਚਾ ਨਹੀਂ। ਮੈਨੂੰ ਦੁਬਾਰਾ ਗਾਂ ਦੇ ਗੋਹੇ ਦੇ ਨਾਲ ਉਹ ਚੌਂਕਾ ਤੇ ਚੁੱਲ੍ਹਾ ਸੁੱਚਾ ਕਰਨਾ ਪੈਣਾ। ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਵੀ ਗੱਲ ਕੀ ਹੈ ਅਸਲ ਦੇ ਵਿੱਚ। ਉਹ ਕਹਿੰਦਾ ਵੀ ਗੱਲ ਇਹ ਹੈ ਵੀ ਇਹ ਤੁਹਾਡਾ ਸਾਥੀ ਹੈ ਨੀਵੀਂ ਜਾਤ ਵਾਲਾ, ਸ਼ੂਦਰ। ਸਤਿਗੁਰੂ ਕਹਿੰਦੇ ਸ਼ੂਦਰ ਕਿਹਨੂੰ ਕਹਿੰਦੇ ਨੇ? ਉਹ ਕਹਿੰਦਾ ਜੀ ਜਿਹੜਾ ਚੂੜਾ, ਇਹ ਗੁਰਬਾਣੀ ਦੇ ਵਿੱਚ ਬਚਨ ਹੈ ਵੀ ਜਿਹੜਾ ਚੂੜਾ ਉਹ ਵੀ ਨੀਵੀਂ ਜਾਤ ਵਾਲਾ ਹੈ, ਕਸਾਈ ਹੈ ਜਿਹੜਾ ਉਹ ਵੀ ਨੀਵੀਂ ਜਾਤ ਵਾਲਾ ਹੈ, ਤੇ ਮਰਾਸੀ ਹੈ ਜਿਹੜਾ ਉਹ ਵੀ ਨੀਵੀਂ ਜਾਤ ਵਾਲਾ ਹੈ, ਤੇ ਜਿਹੜਾ ਚੰਡਾਲ ਸ਼ਮਸ਼ਾਨ ਘਾਟ ਦੇ ਵਿੱਚ ਮੁਰਦਿਆਂ ਨੂੰ ਸਾੜਦਾ ਉਹ ਵੀ ਨੀਵੀਂ ਜਾਤ ਨਾਲ ਸੰਬੰਧ ਰੱਖਦਾ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ। ਸੱਚੇ ਪਾਤਸ਼ਾਹ ਕਹਿੰਦੇ ਵੀ ਮੰਨਿਆ ਤੁਸੀਂ ਆਖਦੇ ਹੋ ਵੀ ਇੱਕ ਚੂੜਾ ਮਰਾਸੀ ਤੇ ਚੰਡਾਲ ਤੇ ਕਸਾਈ ਇਹ ਨੀਵੀਂ ਜਾਤ ਵਾਲੇ ਨੇ, ਪਰ ਕਦੀ ਤੁਸੀਂ ਅੰਦਾਜ਼ਾ ਲਾਇਆ? ਕਦੀ ਤੁਸੀਂ ਦੇਖਿਆ ਅੰਦਰ ਝਾਤ ਮਾਰ ਕੇ ਵੀ ਇਹ ਚਾਰੇ ਨੀਵੀਆਂ ਜਾਤਾਂ ਤੇਰੇ ਅੰਦਰ ਨੇ, ਇੱਕ ਨੀਵੀਂ ਜਾਤ ਵਾਲਾ ਤੈਨੂੰ ਭਾਈ ਮਰਦਾਨਾ ਦਿਸਿਆ ਤੇ ਬਲਦੀ ਅੱਗ ਲੈ ਕੇ ਇਹਦੇ ਮਗਰ ਦੌੜਿਆ, ਇਹ ਚਾਰੇ ਵਸ ਰਹੀਆਂ ਅੰਦਰ ਨੀਵੀਆਂ ਜਾਤਾਂ ਨੂੰ ਕਦੀ ਤੂੰ ਆਪਣੇ ਅੰਦਰੋਂ ਕੱਢਣ ਦਾ ਯਤਨ ਕੀਤਾ? ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਉੱਥੇ ਪਾਵਨ ਸ਼ਬਦ ਗੁਰਬਾਣੀ ਦਾ ਉਚਾਰਿਆ। ਸਤਿਗੁਰੂ ਕਹਿੰਦੇ ਕਬੁੱਧ ਡੂਮਣੀ ਕਦਇਆ ਕਸਾਇਣ, ਕਿਉਂਕਿ ਇਹ ਜਿਹੜਾ ਸ਼ਬਦ ਹੈ ਇਹ ਇਤਿਹਾਸਿਕ ਸ਼ਬਦ ਹੈ। ਜਦੋਂ ਇਤਿਹਾਸਿਕ ਸ਼ਬਦਾਂ ਦੀ ਵਿਚਾਰ ਹੋਵੇਗੀ ਤੇ ਉਦੋਂ ਇਤਿਹਾਸ ਦਾ ਹਵਾਲਾ ਦੇਣਾ ਪਵੇਗਾ, ਜਿਵੇਂ ਬਾਬਰ ਦੇ ਚਾਰ ਸ਼ਬਦ ਨੇ। ਜੇ ਬਾਬਰ ਦੇ ਹਮਲੇ ਦੀ ਗੱਲ ਨਾ ਕਰਾਂਗੇ ਤੇ ਉਹ ਚਾਰ ਸ਼ਬਦ ਐਕਸਪਲੇਨ ਨਹੀਂ ਹੋਣਗੇ। ਸੱਜਣ ਦੇ ਪ੍ਰਥਾਏ ਜਿਹੜਾ ਸ਼ਬਦ ਉਚਾਰਿਆ ਹੈ, ਜਿੰਨਾ ਚਿਰ ਉਹ ਸਾਖੀ ਨਹੀਂ ਸੁਣਾਉਂਦੇ ਉਨਾ ਚਿਰ ਉਹ ਸ਼ਬਦ ਦੇ ਅਰਥ ਸੰਪਸ਼ਟ ਨਹੀਂ ਹੁੰਦੇ। ਇਸ ਤਰੀਕੇ ਦੇ ਨਾਲ ਕਾਫੀ ਇਤਿਹਾਸਿਕ ਸ਼ਬਦ ਗੁਰਬਾਣੀ ਦੇ ਅੰਦਰ ਉਚਾਰੇ ਗਏ ਜਿਹੜੇ ਇਤਿਹਾਸ ਦੇ ਨਾਲ ਸੰਬੰਧ ਰੱਖਦੇ ਨੇ, ਤੇ ਕਿਸੇ
ਖਾਸ ਬੰਦੇ ਨੂੰ ਵਿਅਕਤੀ ਨੂੰ ਮੁਖਾਤਬ ਕਰਕੇ ਉਚਾਰੇ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਬੁੱਧ ਡੋਮਣੀ, ਇਹ ਉੱਥੇ ਵੈਸ਼ਨਵ ਸਾਧ ਦੇ ਪ੍ਰਥਾਏ ਸ਼ਬਦ ਉਚਾਰਿਆ ਗਿਆ ਹਰਿਦੁਆਰ ਗੰਗਾ ਨਦੀ ਦੇ ਕੰਢੇ 'ਤੇ। ਕਹਿੰਦੇ ਕਬੁੱਧ ਡੋਮਣੀ, ਕਬੁੱਧ ਇੱਕ ਹੁੰਦੀ ਹੈ ਬੁੱਧ, ਅਗੇਤਰ 'ਚ ਲੱਗਾ ਕੱਕਾ ਕਬੁੱਧ, ਮਾੜੀ ਬੁੱਧ, ਮਾੜੀ ਮੱਤ, ਭੈੜੀ ਅਕਲ, ਕਬੁੱਧ ਡੋਮਣੀ। ਕਹਿੰਦੇ ਮਾੜੀ ਜਾਤ ਹੈ ਨਾ ਜਿਹੜੀ, ਉਹ ਤੁਹਾਡੇ ਅੰਦਰ ਮਾੜੀ ਮੱਤ ਹੈ, ਭੈੜੀ ਬੁੱਧੀ ਹੈ। ਇਹ ਹੈ ਮਰਾਸੀ ਦੀ ਘਰ ਵਾਲੀ। ਅਸਲ ਦੇ ਵਿੱਚ ਸਭ ਮੈਂ ਜੋਤ, ਜੋਤ ਹੈ ਸੋਏ ਤਿਸਦਾ ਚਾਨਣ, ਸਭ ਮੈਂ ਚਾਨਣ ਹੋਏ। ਗੁਰਬਾਣੀ ਨੇ ਜਾਤਾਂ ਅਤੇ ਪਾਤਾਂ ਨੂੰ ਨਹੀਂ ਮੰਨਿਆ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਬੁੱਧ ਡੂਮਣੀ ਕਦਇਆ ਕਸਾਇਣ, ਨਿਰਦਇਤ ਹੈ ਨਾ ਜਿਹੜੀ ਤੁਹਾਡੇ ਅੰਦਰ, ਇਹ ਕਸਾਈ ਦੀ ਘਰ ਵਾਲੀ ਹੈ, ਕਸਾਇਣ ਹੈ ਇਹ। ਪਰ ਨਿੰਦਾ ਘੱਟ ਚੂੜੀ, ਤੁਸੀਂ ਕਹਿੰਦੇ ਹੋ ਵੀ ਚੂੜਾ ਨੀਵੀਂ ਜਾਤ ਵਾਲਾ, ਸਤਿਗੁਰੂ ਕਹਿੰਦੇ ਇਹ ਤੇਰੇ ਅੰਦਰ ਹੈ, ਜਿਹੜੀ ਪਰਾਈ ਨਿੰਦੇ ਹੈ ਇਹ ਨੀਵੀਂ ਜਾਤ ਤੇਰੇ ਅੰਦਰ ਬੈਠੀ ਹੈ, ਪਹਿਲਾਂ ਇਹਨਾਂ ਨੂੰ ਬਾਹਰ ਕੱਢ, ਫਿਰ ਤੈਨੂੰ ਪਤਾ ਲੱਗੇਗਾ ਵੀ ਉੱਚਾ ਨੀਵਾਂ ਸੰਸਾਰ ਦੇ ਵਿੱਚ ਕੋਈ ਹੈ ਨਹੀਂ। ਪਰ ਨਿੰਦਾ ਘੱਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਚੰਡਾਲ ਕਿਹਾ ਜਾਂਦਾ ਜਿਹੜਾ ਸ਼ਮਸ਼ਾਨ ਘਾਟ ਵਿੱਚ ਮੁਰਦੇ ਸਾੜਦਾ। ਸਤਿਗੁਰੂ ਕਹਿੰਦੇ ਉਹ ਚੰਡਾਲਣ ਤੇਰੇ ਅੰਦਰ ਹੈ, ਉਹ ਕਿਹੜੀ ਹੈ? ਪਰਾਈ ਨਿੰਦਿਆ, ਆਪਣੇ ਅੰਦਰੋਂ ਭੈੜੀ ਅਕਲ, ਭੈੜੀ ਬੁੱਧੀ, ਮਾੜੀ ਸੋਚ ਨੂੰ ਕੱਢ, ਪਰਾਈ ਨਿੰਦਿਆ ਖਤਮ ਕਰ। ਅਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜਦੋਂ ਨਿਰਦਇਤਾ ਖਤਮ ਹੋ ਜਾਵੇਗੀ ਉਦੋਂ ਗੱਲ ਬਣੇਗੀ। ਕਬੁੱਧ ਡੋਮਣੀ ਕਦਇਆ ਕਸਾਇਣ, ਪਰ ਨਿੰਦਾ ਘੱਟ ਚੂੜੀ, ਮੁੱਠੀ ਕ੍ਰੋਧ ਚੰਡਾਲ। ਕਹਿੰਦੇ ਕਾਰੀ ਕੱਢੀ, ਕਾਰੀ ਦਾ ਅਰਥ ਹੁੰਦਾ ਕਾਰ ਕੱਢ ਦੇਣੀ, ਕਾਰ ਦਾ ਅਰਥ ਹੈ ਲਕੀਰ ਵਾਹ ਦੇਣੀ, ਚੌਂਕੇ ਦੇ ਆਲੇ ਦੁਆਲੇ ਗਾਂ ਦੇ ਗੋਹੇ ਦਾ ਪੋਚਾ ਫਿਰ ਕੇ ਵੀ ਹੁਣ ਇਹਦੇ ਤੋਂ ਅੰਦਰ ਅੰਦਰ ਕੋਈ ਵੀ ਸ਼ੂਦਰ ਦਾ, ਮਾੜੀ ਜਾਤ ਵਾਲੇ ਦਾ, ਪਰਛਾਵਾਂ ਆਦਿਕ ਨਾ ਪਏ। ਸਤਿਗੁਰੂ ਕਹਿੰਦੇ ਕਾਰੀ ਕੱਢੀ, ਕਹਿੰਦੇ ਕੱਢੀਆਂ ਹੋਈਆਂ ਕਾਰਾਂ, ਫੇਰੀਆਂ ਹੋਈਆਂ ਲੀਕਾਂ ਕੀ ਕਰਨਗੀਆਂ? ਕਾਰੀ ਕੱਢੀ ਕਿਆ ਥੀ ਹੈ ਜਾਂ ਚਾਰੇ ਬੈਠੀਆਂ ਨਾਲ? ਜੇ ਚਾਰੇ ਤੇਰੇ ਅੰਦਰ ਨੇ ਤੇ ਸਤਿਗੁਰੂ ਕਹਿੰਦੇ ਫਿਰ ਗੱਲ ਨਹੀਂ ਬਣਨੀ। ਇਸ ਕਰਕੇ ਚਾਰਾਂ ਨੂੰ ਅੰਦਰੋਂ ਕੱਢ, ਚਾਰਾਂ ਨੂੰ। ਕਾਰੀ ਕੱਢੀ ਕਿਆ ਥੀ ਹੈ ਜਾਂ ਚਾਰੇ ਬੈਠੀਆਂ ਨਾਲ? ਫਿਰ ਸਤਿਗੁਰੂ ਕਹਿੰਦੇ ਵੀ ਚਲੋ ਅਗਲੀ ਗੱਲ ਦੱਸੋ ਵੀ ਤੁਸੀਂ ਸੁੱਚਾ ਕਿਵੇਂ ਕੀਤਾ ਆਪਣਾ ਚੌਂਕਾ ਤੇ ਚੁੱਲ੍ਹਾ? ਉਹ ਕਹਿੰਦਾ ਵੀ ਮੈਂ ਕੀਤਾ ਗਾਂ ਦੇ ਗੋਹੇ ਨਾਲ। ਬੜੀ ਧੀਰਜ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵੀ ਗਾਂ ਦਾ ਗੋਹਾ ਕੀ ਹੈ? ਹੈ ਗੰਦਗੀ ਹੈ ਨਾ, ਵਿਸ਼ਟਾ ਹੈ ਉਹ, ਤੇ ਗਾਂ ਦੀ ਗੰਦਗੀ ਵਿਸ਼ਟਾ ਕਿੱਧਰੋਂ ਸੁੱਚੀ ਹੋ ਗਈ? ਤੇਰੀ ਮੱਤ ਤੇ ਜਿਹੜਾ ਪਿਆ ਹੋਇਆ ਪੜਦਾ ਹੈ ਨਾ ਭਰਮ ਦਾ, ਇਹ ਪੜਦਾ ਲਾ ਤਾਂ ਸਮਝ ਪਵੇਗੀ ਜਿਹੜੀ ਹੈ ਹੀ ਵਿਸ਼ਟਾ, ਜਿਹੜੀ ਹੈ ਹੀ ਗਾਂ ਦੀ ਗੰਦਗੀ, ਤੇ ਉਸ ਗੋਹੇ ਦਾ ਪੋਚਾ ਦੇ ਕੇ ਤੂੰ ਚੌਂਕੇ ਚੁੱਲ੍ਹੇ ਨੂੰ ਕਹਿੰਦਾ ਵੀ ਸੁੱਚਾ ਹੋ ਗਿਆ। ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵੀ ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ। ਇਹ ਗਾਂ ਦੇ ਗੋਹੇ ਨੇ ਤੈਨੂੰ ਪਾਰ ਨਹੀਂ ਲਾਉਣਾ, ਧੋਤੀ ਟਿੱਕਾ ਤੈ ਜਪ ਮਾਲੀ, ਧਾਨ ਮਲੇਸ਼ਾਂ ਖਾਈ। ਕਹਿੰਦੇ ਤੂੰ ਇਨਸਾਨੀਅਤ ਵਾਲੇ ਕੰਮ ਨਹੀਂ ਕਰਦਾ, ਕਿਉਂ? ਕਿਉਂਕਿ ਤੂੰ ਮੁਗਲਾਂ ਦੇ ਅਧੀਨ ਹੋ ਚੁੱਕਿਆ, ਸ਼ਾਹੀ ਹਾਕਮਾਂ ਦੇ ਅਧੀਨ ਹੋ ਚੁੱਕਿਆ ਡਰਦਾ ਡਰਦਾ, ਤੇ ਤੂੰ ਇਹਨਾਂ ਮੁਗਲਾਂ ਦੀ ਅਧੀਨਗੀ ਕਬੂਲ ਲਈ ਹੈ। ਇੱਕ ਪਾਸੇ ਤੂੰ ਗਾਂ ਨੂੰ ਮਾਂ ਆਖ ਰਿਹਾ ਤੇ ਦੂਜੇ ਪਾਸੇ ਇਹਨਾਂ ਨੂੰ ਟੈਕਸ ਲੱਗ ਰਿਹਾ। ਕਾਰਨ ਕੀ? ਵੀ ਅਧੀਨਗੀ ਕਬੂਲੀ ਹੋਈ ਹੈ ਮੁਗਲਾਂ ਦੀ, ਬਾਦਸ਼ਾਹਾਂ ਦੀ। ਗਊ ਬ੍ਰਾਹਮਣ ਕਉ ਕਰ ਲਾਵੋ, ਗੋਬਰ ਤਰਨ ਨਾ ਜਾਈ, ਧੋਤੀ ਟਿੱਕੇ ਧਰਮ ਦੇ ਚਿੰਨ੍ਹ ਨੇ, ਬੰਨੀ ਹੋਈ ਧੋਤੀ, ਲਾਇਆ ਹੋਇਆ ਤਿਲਕ, ਤੈ ਜਪ ਮਾਲੀ, ਧਾਨ ਮਲੇਸ਼ਾਂ ਖਾਈ, ਅੰਤਰ ਪੂਜਾ ਪੜ੍ਹੇ ਕਿਤੇਬਾਂ, ਸੰਜਮ ਤੁਰਕਾ ਭਾਈ। ਸਤਿਗੁਰੂ ਕਹਿੰਦੇ ਛੋਡੀ ਲੇ ਪਾਖੰਡਾ, ਨਾਮ ਲਿਆ ਜਾਏ ਤਰਨ ਦਾ। ਰੱਬ ਦਾ ਨਾਮ ਜਪ ਤਾਂ ਤਰਿਆ ਜਾਣਾ, ਪਰ ਇਹਨਾਂ ਪਖੰਡਾਂ ਨੂੰ ਛੱਡ, ਪਖੰਡਾਂ ਨੂੰ। ਤੁਲਸੀ ਦਾਸ ਵਰਗਿਆਂ ਨੇ
ਇਹ ਗੱਲ ਆਖੀ ਵੀ ਢੋਲ ਵਜਾਉਣ ਵਾਲਾ ਢੋਲ ਜਿੰਨਾ ਢੋਲ ਨੂੰ ਕੁੱਟਿਆ ਜਾਵੇ ਕਹਿੰਦੇ ਓਨਾ ਘੱਟ ਹੈ। ਇਸ ਕਰਕੇ ਢੋਲ ਗਵਾਰ ਮੂਰਖ ਸ਼ੂਦਰ ਨੀਵੀਂ ਜਾਤ ਵਾਲਾ ਪਸ਼ ਪਸ਼ੂ ਭਾਰ ਢੋਣ ਵਾਲਾ ਪਸ਼ੂ ਨਾਰੀ ਔਰਤ ਇਹ ਦੁਨੀਆਂ ਦੇ ਵੱਡੇ ਵੱਡੇ ਜਿਨ੍ਹਾਂ ਨੂੰ ਲੋਕਾਂ ਨੇ ਬੁੱਧੀਜੀਵੀ ਮੰਨਿਆ ਜਿਨ੍ਹਾਂ ਨੂੰ ਬੜੇ ਵਿਦਵਾਨ ਮੰਨਿਆ ਉਹਨਾਂ ਨੇ ਇਹ ਬੋਲ ਆਖੇ ਵੀ ਢੋਲ ਗਵਾਰ ਸ਼ੂਦਰ ਪਸ਼ ਨਾਰੀ ਯਹਿ ਪੰਚੋ ਤਾੜਨ ਕੇ ਅਧਿਕਾਰੀ ਵੀ ਜਿੰਨਾ ਇਹਨਾਂ ਨੂੰ ਦਬਾ ਕੇ ਰੱਖਿਆ ਜਾਵੇ ਓਨਾ ਘੱਟ ਹੈ। ਪਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੂੰ ਲੋਕ ਕਦੀ ਸ਼ੂਦਰ ਆਖਦੇ ਸਨ ਉਹਨਾਂ ਨੂੰ ਗਲ ਨਾਲ ਲਾਇਆ। ਗਲ ਨਾਲ ਹੀ ਨਹੀਂ ਲਾਇਆ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਬਰਾਬਰ ਬਣਾ ਬਿਠਾਇਆ ਆਪਣੇ ਬਰਾਬਰ। ਕਿੰਨਾ ਕੁ ਜ਼ਾਤਾਂ ਅਤੇ ਪਾਤਾਂ ਦਾ ਬੋਲਬਾਲਾ ਸੀ ਵਰਨ ਵੰਡ ਦੇ ਆਧਾਰ 'ਤੇ। ਹੋਇਆ ਕਿ ਗੱਲ ਕਿੱਥੋਂ ਆਰੰਭ ਹੋਈ ਹੈ, ਇਹ ਸ਼ਾਤਰ ਬੁੱਧੀ ਵਾਲੇ ਬਿਪਰ ਦੀ ਚਾਲ ਹੈ ਵੀ ਕੋਈ ਵੀ ਸ਼ੂਦਰ ਰੱਬ ਦੀ ਭਗਤੀ ਨਹੀਂ ਕਰ ਸਕਦਾ। ਕਿਉਂਕਿ ਅੱਜ ਭਗਤ ਰਵਿਦਾਸ ਨੇ ਆਖਿਆ ਵੀ ਜਾ ਕੀ ਸ਼ੋਤ ਜਗਤ ਕਉ ਲਾਗੈ, ਜਿਨ੍ਹਾਂ ਦੇ ਮਨਾਂ 'ਚ ਭਰਮ ਸੀ ਵੀ ਇਹਦਾ ਪਰਛਾਵਾਂ ਪੈਣ ਨਾਲ ਸ਼ੂਦਰ ਦਾ ਚੌਂਕਾ ਚੁੱਲ੍ਹਾ ਪਿੱਟਿਆ ਜਾਂਦਾ, ਸਾਰਾ ਸੰਸਾਰ ਹੀ ਪਿੱਟਿਆ ਜਾਂਦਾ, ਪਰ ਉਹਨਾਂ 'ਤੇ ਰਹਿਮਤ ਮੇਰੇ ਮਾਲਕਾ ਤੂੰ ਕਰਦਾ। ਇਸ ਕਰਕੇ ਬ੍ਰਾਹਮਣ ਦੀ ਵਰਣ ਵੰਡ ਦੇ ਮੁਤਾਬਕ ਨਾ ਸ਼ੂਦਰ ਨੂੰ ਅਧਿਕਾਰ ਹੈ ਉਹ ਕੋਈ ਗਿਆਨ ਦੀ ਗੱਲ ਸੁਣ ਸਕੇ ਅਤੇ ਨਾ ਗਿਆਨ ਦੀ ਗੱਲ ਲੋਕਾਂ ਨੂੰ ਕਹਿ ਸਕੇ। ਜੇ ਕੋਈ ਸ਼ੂਦਰ ਗਿਆਨ ਦੀ ਗੱਲ ਆਪਣੇ ਕੰਨਾਂ ਨਾਲ ਸੁਣਦਾ ਤਾਂ ਸਿੱਕਾ ਢਾਲ ਕੇ ਉਹਦੇ ਕੰਨ 'ਚ ਪਾ ਦਿਓ, ਜੇ ਜ਼ੁਬਾਨ ਦੇ ਨਾਲ ਕਰਦਾ ਤਾਂ ਉਹਦੀ ਜ਼ੁਬਾਨ ਕੱਟ ਦਿੱਤੀ ਜਾਵੇ। ਨਾ ਸ਼ੂਦਰ ਜੰਗਾਂ ਅਤੇ ਯੁੱਧਾਂ ਦੇ ਵਿੱਚ ਹਿੱਸਾ ਲੈ ਸਕਦਾ। ਅਲੱਗ ਅਲੱਗ ਵਰਨ ਬਣਾ ਕੇ ਚਾਰ ਅਤੇ ਇਹਨਾਂ ਦੇ ਕੰਮ ਵੀ ਅਲੱਗ ਅਲੱਗ ਆਰੰਭ ਦਿੱਤੇ, ਬ੍ਰਾਹਮਣ ਖੱਤਰੀ ਵੈਸ਼ ਅਤੇ ਸ਼ੂਦਰ। ਹੁਣ ਗੁਣ ਦੀ ਗੱਲ ਕੇਵਲ ਬ੍ਰਾਹਮਣ ਦੱਸ ਸਕਦਾ, ਬ੍ਰਾਹਮਣ ਸੁਣ ਸਕਦਾ, ਜੱਗ ਬ੍ਰਾਹਮਣ ਕਰਾ ਸਕਦਾ ਅਤੇ ਕਰ ਸਕਦਾ, ਦਾਨ ਬ੍ਰਾਹਮਣ ਕਰ ਸਕਦਾ ਅਤੇ ਲੈ ਸਕਦਾ। ਖੱਟ ਕਰਮਾਂ ਦੀ ਗੱਲ ਗੁਰਬਾਣੀ ਦੇ ਵਿੱਚ ਬਹੁਤ ਵਾਰ ਆਈ ਹੈ। ਖੱਟ ਕਰਮ, ਖੱਟ ਦਾ ਅਰਥ ਹੁੰਦਾ ਛੇ, ਕਰਮ ਦਾ ਅਰਥ ਹੈ ਕੰਮ, ਛੇ ਕੰਮ ਖੱਟ ਕਰਮ, ਦਾਨ ਦੇਣਾ ਦਾਨ ਲੈਣਾ, ਵਿੱਦਿਆ ਪੜ੍ਹਨੀ ਵਿੱਦਿਆ ਪੜ੍ਹਾਉਣੀ, ਅਤੇ ਜਿਹੜਾ ਪੰਜਵਾਂ ਅਤੇ ਛੇਵਾਂ ਕਰਮ ਹੈ ਉਹ ਇਹ ਹੈ ਜੱਗ ਕਰਨੇ ਅਤੇ ਜੱਗ ਕਰਾਉਣੇ। ਇਹ ਛੇ ਕੰਮ ਬ੍ਰਾਹਮਣ ਨੇ ਆਪਣੇ ਹਿੱਸੇ ਰੱਖੇ। ਖੱਤਰੀ ਨੂੰ ਆਖਿਆ ਵੀ ਤੇਰਾ ਕੰਮ ਹੈ ਜੰਗਾਂ ਯੁੱਧਾਂ ਦੇ ਵਿੱਚ ਜੂਝਣਾ, ਵੈਸ਼ ਨੂੰ ਕਿਹਾ ਵੀ ਤੂੰ ਕਰਨੀ ਹੈ ਖੇਤੀਬਾੜੀ, ਅਤੇ ਸ਼ੂਦਰ ਇਹਨਾਂ ਸਾਰਿਆਂ ਦਾ ਸੇਵਾਦਾਰ ਸੀ, ਗੁਲਾਮ ਸੀ ਇਹਨਾਂ ਤਿੰਨਾਂ ਵਰਣਾਂ ਦਾ। ਪਰ ਹੋਇਆ ਕੀ, ਬ੍ਰਾਹਮਣ ਨੇ ਭਰਮ ਪਾ ਦਿੱਤਾ ਵੀ ਸ਼ੂਦਰ ਭਗਤੀ ਨਹੀਂ ਕਰ ਸਕਦਾ। ਇੱਕ ਵਾਰੀ ਕਿਸੇ ਅਮੀਰ ਬੰਦੇ ਦਾ ਪੁੱਤਰ ਮਰ ਗਿਆ, ਪੁੱਤਰ ਮਰਿਆ ਅਤੇ ਪੁੱਛਿਆ ਸ਼੍ਰੀ ਰਾਮ ਚੰਦਰ ਨੇ ਵੀ ਕਾਰਨ ਕੀ ਹੈ, ਪੁੱਤਰ ਕਿਵੇਂ ਮਰਿਆ। ਇਹ ਗੱਲ ਪਹੁੰਚਦੀ ਪਹੁੰਚਦੀ ਪਹੁੰਚੀ ਸ਼ਾਤਰ ਬੁੱਧੀ ਵਾਲੇ ਬਿਪਰ ਨੇ ਆਖਿਆ ਵੀ ਫਲਾਣੇ ਖੂਹ ਦੇ ਲਾਗੇ ਬਾਰ ਬਾਰ ਇੱਕ ਗੁਫਾ ਦੇ ਵਿੱਚ ਇੱਕ ਰਿਸ਼ੀ ਬੈਠਾ, ਸ਼ੰਭੂਕ ਰਿਸ਼ੀ, ਅਤੇ ਉਹ ਰੱਬ ਦੀ ਭਗਤੀ ਕਰ ਰਿਹਾ ਪਰ ਹੈ ਸ਼ੂਦਰ, ਤਾਂ ਕਰਕੇ ਇਹਦਾ ਪੁੱਤਰ ਮਰਿਆ। ਇੱਕ ਸ਼ੂਦਰ ਭਗਤੀ ਕਰ ਰਿਹਾ ਰੱਬ ਦੀ, ਪਰ ਇੱਥੇ ਹੀ ਬਸ ਨਹੀਂ ਸ਼੍ਰੀ ਰਾਮ ਚੰਦਰ ਜੀ, ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਵੀ ਅਜੇ ਤਾਂ ਇੱਕ ਪੁੱਤਰ ਮਰਿਆ ਪਰ ਇੱਥੇ ਕਿੰਨਾ ਕੁ ਨੁਕਸਾਨ ਹੁੰਦਾ, ਕਿੰਨਾ ਕੁ ਅੱਤਿਆਚਾਰ ਹੁੰਦਾ ਇੱਕ ਸ਼ੂਦਰ ਜੇ ਰੱਬ ਦੀ ਭਗਤੀ ਕਰਨ ਲੱਗ ਜਾਵੇ। ਇਸ ਕਰਕੇ ਨਹੀਂ ਚਾਹੀਦਾ ਵੀ ਰੱਬ ਦੀ ਭਗਤੀ ਸ਼ੂਦਰ ਕਰੇ। ਇਹ ਹਵਾਲਾ ਧਾਰਮਿਕ ਗ੍ਰੰਥਾਂ ਦਾ ਹਿੰਦੂ ਧਰਮ ਦੇ। ਪਰ ਹੋਇਆ ਕਿ ਉਸੇ ਵਕਤ ਭਾਈ ਘੋੜੇ ਨੂੰ ਲਗਾਮ, ਘੋੜੇ ਦੇ ਉੱਪਰ ਪਾ ਕੇ ਕਾਠੀ, ਸ਼੍ਰੀ ਰਾਮ ਚੰਦਰ ਨੇ ਆਪਣੀ ਲਈ ਤਲਵਾਰ, ਘੋੜੇ 'ਤੇ ਅਸਵਾਰ ਹੋ ਕੇ ਉਸ ਖੂਹ ਦੇ ਕੰਢੇ ਜਿੱਥੇ ਗੁਫਾ ਦੇ ਵਿੱਚ ਸ਼ੰਭੂਕ ਰਿਸ਼ੀ ਭਗਤੀ ਕਰਦਾ ਪਿਆ ਸੀ, ਉੱਥੇ ਭਗਤੀ ਕਰਦੇ ਹੋਏ ਦਾ ਸਿਰ ਵੱਢ ਦਿੱਤਾ। ਸਿਰ ਵੱਢ ਕੇ ਲਿਆ ਕੇ ਬ੍ਰਾਹਮਣਾਂ ਦੇ ਅੱਗੇ ਸੁੱਟ ਦਿੱਤਾ, ਆ ਦੇਖੋ ਜਿਹੜਾ ਮੇਰੇ ਰਾਜ ਦੇ ਵਿੱਚ ਰੱਬ ਦੀ ਭਗਤੀ ਕਰੇਗਾ ਅਤੇ ਉਹਦੇ ਸਿਰ ਇਸ ਤਰ੍ਹਾਂ ਕੱਟੇ ਜਾਣਗੇ। ਕਾਰਨ ਕੀ, ਉਹ ਸ਼ੂਦਰ ਸੀ।
ਉਹ ਨੀਵੀਂ ਜਾਤ ਵਾਲਾ ਸੀ। ਬ੍ਰਾਹਮਣ ਨੇ ਕਹਿ ਕੇ ਸ਼ੰਭੂਕ ਰਿਸ਼ੀ ਦਾ ਸਿਰ ਸ਼੍ਰੀ ਰਾਮ ਚੰਦਰ ਤੋਂ ਵਢਾ ਦਿੱਤਾ ਅਤੇ ਉਹਨੇ ਵੱਢ ਦਿੱਤਾ। ਇੱਥੇ ਹੀ ਬਸ ਨਹੀਂ, ਜਦੋਂ ਆਚਾਰੀਆ ਦਰੌਣਾ ਦੇ ਕੋਲ ਇਕਲਵਿਆ ਤੀਰ ਅੰਦਾਜ਼ੀ ਸਿੱਖਣ ਆਇਆ, ਕਿਉਂਕਿ ਆਚਾਰੀਆ ਦਰੌਣ ਬੜਾ ਨਿਸ਼ਾਨੇਬਾਜ਼ ਸੀ, ਬੜਾ ਨਿਸ਼ਾਨੇਬਾਜ਼, ਅਤੇ ਇਹਦੇ ਜਿਹੜੇ ਚੇਲੇ ਸਨ ਜਿਨ੍ਹਾਂ ਨੂੰ ਇਹ ਸਿਖਾਉਂਦਾ ਹੁੰਦਾ ਸੀ, ਪਰ ਇੰਨੇ ਕੁ ਪਰਪੱਕ ਕਰ ਦਿੰਦਾ ਸੀ ਵੀ ਬੈਠੀ ਹੋਵੇ ਦਰਖਤ ਦੇ ਉੱਪਰ ਟਾਹਣੀ ਅਤੇ ਚਿੜੀ, ਅਤੇ ਥੱਲੇ ਹੋਵੇ ਤੇਲ ਦਾ ਕੜਾਇਆ, ਅਤੇ ਚਿੜੀ ਦੀ ਅੱਖ ਤੇਲ ਦੇ ਕੜਾਏ ਦੇ ਵਿੱਚ ਦਿਸਦੀ ਹੈ, ਤੇਲ ਦੇ ਕੜਾਏ ਦੇ ਵਿੱਚ ਦੇਖਣਾ, ਅਤੇ ਉੱਧਰ ਤੀਰ ਦੀ ਨੋਕ ਹੋਣੀ ਹੈ ਚਿੜੀ ਦੇ ਵੱਲ, ਥੱਲੇ ਤੇਲ ਦਾ ਕੜਾਇਆ ਅਤੇ ਉੱਪਰ ਚਿੜੀ ਬੈਠੀ ਹੈ ਟਾਹਣੀ 'ਤੇ, ਪਰ ਜਿਹੜਾ ਤੀਰ ਅੰਦਾਜ਼ ਹੈ ਨਿਸ਼ਾਨਾ ਲਾਉਣ ਵਾਲਾ ਉਹਨੇ ਦੇਖਣਾ ਕੜਾਏ ਦੇ ਵਿੱਚ ਚਿੜੀ ਦੀ ਅੱਖ 'ਚ ਉਹਦੀ ਨਿਗਾਹ ਹੋਣੀ ਧਿਆਨ, ਪਰ ਹੱਥ ਉਤਾਂਹ ਨੂੰ, ਚਿੜੀ ਦੀ ਅੱਖ ਕੜਾਏ ਦੇ ਵਿੱਚ ਦੇਖ ਕੇ ਹੇਠਾਂ ਅਤੇ ਨਿਸ਼ਾਨਾ ਉੱਪਰ ਚਿੜੀ ਦੀ ਅੱਖ 'ਚ ਮਾਰਨਾ। ਇੰਨਾ ਕੁ ਦਰੋਣਾ ਚਾਰੀਆ ਸੀ ਜਿਹੜਾ ਉਹ ਪਰਪੱਕ ਕਰ ਦਿੰਦਾ ਸੀ ਆਪਣੇ ਚੇਲਿਆਂ ਨੂੰ, ਬੜਾ ਮੰਨਿਆ ਪਰਮੰਨਿਆ ਉਸਤਾਦ ਸੀ। ਇਹਦੇ ਕੋਲ ਇਕਲਵਿਆ ਆਇਆ ਤੀਰ ਅੰਦਾਜ਼ੀ ਸਿੱਖਣ ਵਾਸਤੇ, ਕਹਿੰਦਾ ਜੀ ਮੈਨੂੰ ਤੀਰ ਅੰਦਾਜ਼ੀ ਸਿਖਾਓ। ਕਹਿੰਦੇ ਵੀ ਸਿਖਾ ਦਿੰਦੇ ਹਾਂ, ਸਾਡੇ ਤੋਂ ਤਾਂ ਅਰਜਨ ਵਰਗਿਆਂ ਨੇ ਸਿੱਖੇ, ਬੜੇ ਮੰਨੇ ਪਰਮੰਨੇ ਅਸੀਂ ਤੀਰ ਅੰਦਾਜ਼ ਪੈਦਾ ਕੀਤੇ, ਪਰ ਸਿਖਾ ਦਿੰਦੇ ਹਾਂ, ਕੋਈ ਔਖੀ ਗੱਲ ਨਹੀਂ। ਜਦੋਂ ਤੀਰ ਅੰਦਾਜ਼ੀ ਸਿੱਖਣ ਵਾਸਤੇ ਤਿਆਰ ਹੋ ਗਏ, ਗੱਲਬਾਤ ਹੋ ਗਈ, ਪੁੱਛਿਆ ਗਿਆ ਕਹਿੰਦੇ ਵੀ ਤੇਰੀ ਜ਼ਾਤ ਕੀ ਹੈ, ਕਹਿੰਦਾ ਜੀ ਮੈਂ ਭੀਲਾਂ ਦੇ ਘਰ ਵਿੱਚ ਪੈਦਾ ਹੋਇਆ। ਕਹਿੰਦੇ ਤੂੰ ਸ਼ੂਦਰ ਹੈ, ਨੀਵੀਂ ਜਾਤ ਵਾਲਾ, ਕਿਉਂ? ਬ੍ਰਾਹਮਣ ਚਾਲਬਾਜ਼ ਸੀ ਵੀ ਜੇ ਇਹ ਸ਼ੂਦਰਾਂ ਦੇ ਘਰ ਵਿੱਚ ਪੈਦਾ ਹੋਣ ਵਾਲਾ ਤੀਰ ਅੰਦਾਜ਼ੀ ਸਿੱਖ ਗਿਆ ਫਿਰ ਖੱਤਰੀਆਂ ਨੂੰ ਕਿੰਨੇ ਪੁੱਛਣਾ। ਉਹਨੇ ਨਾਂਹ ਕਰ ਦਿੱਤੀ, ਕਹਿੰਦਾ ਵੀ ਨਹੀਂ, ਤੂੰ ਸ਼ੂਦਰ ਹੈ, ਤੈਨੂੰ ਮੈਂ ਤੀਰ ਅੰਦਾਜ਼ੀ ਨਹੀਂ ਸਿਖਾਵਾਂਗਾ। ਹੋਇਆ ਕਿ ਡਰ ਦੇ ਮਾਰੇ ਨੇ ਉਹਨੇ ਆਚਾਰੀਆ ਦਰੌਣਾ ਨੂੰ ਉਹਦੇ ਪੈਰੀਂ ਹੱਥ ਨਹੀਂ ਲਾਇਆ, ਗੋਡੀ ਹੱਥ ਨਹੀਂ ਲਾਇਆ, ਦੂਰੋਂ ਹੀ ਉਹਨੇ ਧਰਤੀ 'ਤੇ ਹੱਥ ਲਾ ਕੇ ਸਿਰ ਝੁਕਾਇਆ ਅਤੇ ਚਲਾ ਗਿਆ। ਜੰਗਲ 'ਚ ਜਾ ਕੇ ਉਹਨੇ ਆਚਾਰੀਆ ਦਰੌਣਾ ਦਾ ਵੱਡਾ ਸਾਰਾ ਬੁੱਤ ਬਣਾ ਲਿਆ। ਬੁੱਤ ਬਣਾ ਕੇ ਹੁਣ ਸਵੇਰੇ ਅਤੇ ਸ਼ਾਮ ਮੱਥਾ ਟੇਕਦਾ ਅਤੇ ਉਹਨੇ ਜੰਗਲ ਦੇ ਵਿੱਚ ਆਪਣਾ ਤੀਰ ਅੰਦਾਜ਼ੀ ਦਾ ਅਭਿਆਸ ਸ਼ੁਰੂ ਕਰ ਦਿੱਤਾ, ਤੀਰ ਅੰਦਾਜ਼ੀ ਦਾ ਅਭਿਆਸ ਰੋਜ਼ਾਨਾ ਸ਼ੁਰੂ ਕੀਤਾ। ਹਾਲਾਂਕਿ ਗੁਰੂ ਉਹਨੇ, ਉਸਤਾਦ ਉਹਨੇ ਆਚਾਰੀਆ ਦਰੌਣਾ ਨੂੰ ਹੀ ਬਣਾਇਆ, ਬੁੱਤ ਬਣਾ ਲਿਆ ਅਤੇ ਸਵੇਰੇ ਸ਼ਾਮ ਉਸ ਬੁੱਤ ਨੂੰ ਨਮਸਕਾਰ ਕਰਦਾ ਅਤੇ ਜੁੱਟ ਪੈਂਦਾ ਆਪਣੇ ਅਭਿਆਸ ਦੇ ਵਿੱਚ। ਅਭਿਆਸ ਦੇ ਵਿੱਚ ਜੁੱਟਿਆ ਹੋਇਆ ਉਹ ਇਕਲਵਿਆ ਅਤੇ ਪੂਰਾ ਤੀਰ ਅੰਦਾਜ਼ੀ ਦੇ ਵਿੱਚ ਨਿਪੁੰਨ ਹੋ ਗਿਆ। ਇੱਕ ਦਿਨ ਕੀ ਹੋਇਆ, ਕੌਰਵ ਪਾਂਡਵ ਅਤੇ ਆਚਾਰੀਆ ਦਰੌਣਾ ਇਹ ਸਾਰੇ ਜਾਣੇ ਜੰਗਲ ਦੇ ਵਿੱਚ ਇਕੱਠੇ ਹੋ ਕੇ ਸ਼ਿਕਾਰ ਖੇਡਣ ਵਾਸਤੇ ਗਏ। ਸ਼ਿਕਾਰੀ ਕੁੱਤਾ ਸੀ ਇਹਨਾਂ ਦੇ ਨਾਲ, ਜਦੋਂ ਇਕਲਵਿਆ ਦੀ ਨਿਗਾਹ ਪਿਆ ਅਤੇ ਉੱਧਰੋਂ ਕੁੱਤੇ ਨੇ ਇਕਲਵਿਆ ਨੂੰ ਦੇਖਿਆ ਅਤੇ ਉਹਨੇ ਭੌਂਕਣ ਵਾਸਤੇ ਆਪਣਾ ਮੂੰਹ ਖੋਲਿਆ। ਸੁਭਾਵਕ ਹੈ ਸਾਡੇ ਤੁਹਾਡੇ ਘਰਾਂ ਦੇ ਵਿੱਚ ਕੁੱਤੇ ਨੇ, ਜਦੋਂ ਕੁੱਤਾ ਭੌਂਕਣ ਵਾਸਤੇ ਮੂੰਹ ਖੋਲਦਾ ਉਹ ਲਗਭਗ 10 ਤੋਂ 15 ਸਕਿੰਟ ਆਪਣਾ ਮੂੰਹ ਅੱਡੀ ਰੱਖਦਾ, ਖੋਲ੍ਹ ਕੇ ਰੱਖਦਾ। ਉੱਧਰੋਂ ਕੁੱਤੇ ਨੇ ਭੌਂਕਣ ਵਾਸਤੇ ਆਪਣਾ ਮੂੰਹ ਖੋਲ੍ਹਿਆ ਅਤੇ ਇਕਲਵਿਆ ਨੇ ਆਪਣੇ ਕਮਾਨ ਦੇ ਚਿੱਲੇ ਦੇ ਵਿੱਚ ਪਾ ਕੇ ਤੀਰ 1, 2, 3, 4 ਬਸ 10 ਤੋਂ 15 ਸਕਿੰਟਾਂ ਦੇ ਵਿੱਚ ਤੀਰਾਂ ਦੇ ਨਾਲ ਕੁੱਤੇ ਦਾ ਮੂੰਹ ਭਰ ਦਿੱਤਾ। ਆਚਾਰੀਆ ਦਰੌਣ ਨੇ ਦੇਖਿਆ ਵੀ ਕਮਾਲ, ਏਡਾ ਤੀਰ ਅੰਦਾਜ਼ ਹੋਵੇ ਪਰ ਸਿੱਖਿਆ ਕਿਹਦੇ ਤੋਂ। ਗਏ ਜਦੋਂ ਦੇਖਿਆ ਵੀ ਬੜਾ ਨਿਸ਼ਾਨੇਬਾਜ਼ੀ ਵਿੱਚ ਨਿਪੁੰਨ ਹੈ, ਉਹਨੇ ਕੁੱਤੇ ਦੇ ਮੂੰਹ ਨੂੰ ਨਿਸ਼ਾਨਾ ਬਣਾ ਕੇ ਅਤੇ ਕੁੱਤੇ ਦਾ ਮੂੰਹ ਵਿੰਨ ਦਿੱਤਾ ਤੀਰਾਂ ਦੇ ਨਾਲ। ਗਏ ਉਹਦੇ ਕੋਲ, ਕਹਿੰਦੇ ਜੀ ਤੁਹਾਡਾ ਉਸਤਾਦ ਕੌਣ ਹੈ, ਤੁਹਾਡਾ ਗੁਰੂ ਕੌਣ ਹੈ? ਕਹਿੰਦੇ ਜੀ ਗੁਰੂ ਮੇਰਾ ਤੁਸੀਂ ਹੋ। ਉਹ ਭੁੱਲ ਚੁੱਕਾ ਸੀ ਵੀ ਕਦੀ ਇਹ ਮੇਰੇ ਕੋਲ ਆਇਆ ਸੀ ਅਤੇ ਮੈਂ ਇਹਨੂੰ ਪ੍ਰਵਾਨ ਨਹੀਂ ਸੀ ਕੀਤਾ ਅਤੇ ਭੇਜ ਦਿੱਤਾ ਸੀ। ਉਹ ਕਹਿੰਦਾ ਜੀ ਮੈਂ ਤੁਹਾਡਾ ਚੇਲਾ, ਤੁਸੀਂ ਮੇਰੇ ਗੁਰੂ ਹੋ। ਕਹਿੰਦੇ ਵੀ ਮੈਂ ਤਾਂ ਤੈਨੂੰ ਸਿਖਾਇਆ ਹੀ ਨਹੀਂ, ਤੂੰ ਮੇਰੇ ਕੋਲ ਕਦੀ ਆਇਆ ਹੀ ਨਹੀਂ, ਮੈਂ ਤੇਰਾ ਗੁਰੂ ਕਿਵੇਂ ਅਤੇ ਤੂੰ ਮੇਰਾ ਚੇਲਾ ਕਿਵੇਂ? ਕਹਿੰਦਾ ਮੈਂ ਗਿਆ ਸਾਂ, ਪਰ ਤੁਸੀਂ ਮੈਨੂੰ ਕਿਹਾ ਸੀ ਵੀ ਤੂੰ ਸ਼ੂਦਰ ਹੈ,
ਤੂੰ ਜਾ, ਤੈਨੂੰ ਮੈਂ ਸਿਖਾਉਣਾ ਨਹੀਂ। ਆ ਦੇਖੋ ਮੈਂ ਆ ਕੇ ਤੁਹਾਡਾ ਬੁੱਤ ਬਣਾਇਆ ਅਤੇ ਤੁਹਾਡੇ ਬੁੱਤ ਨੂੰ ਨਮਸਕਾਰ ਕਰਕੇ ਮੈਂ ਅਭਿਆਸ ਆਰੰਭ ਦਿੱਤਾ ਸੀ। ਇਸੇ ਅਭਿਆਸ ਦੀ ਬਦੌਲਤ ਮੈਂ ਤੀਰ ਅੰਦਾਜ਼ੀ ਦੇ ਵਿੱਚ ਨਿਪੁੰਨ ਹੋ ਗਿਆ। ਹੋਇਆ ਕੀ? ਆਚਾਰੀਆ ਦਰੌਨ ਨੇ ਆਖਿਆ ਵੀ ਏਡਾ ਤੀਰ ਅੰਦਾਜ਼ ਇਹ ਤਾਂ ਅਰਜਨ ਵਰਗਿਆਂ ਨੂੰ ਮਾਤ ਪਾ ਸਕਦਾ, ਮੇਰੀ ਤਾਂ ਕੋਈ ਕਦਰ ਕੀਮਤ ਰਹਿਣੀ ਹੋਈ ਨਹੀਂ। ਇੱਥੇ ਲੋਕਾਂ ਨੇ ਕਹਿਣਾ ਵੀ ਆਪੇ ਹੀ ਇਕਲਵਿਆ ਵਰਗੇ ਸ਼ੂਦਰ ਤੀਰ ਅੰਦਾਜ਼ੀ ਵਿੱਚ ਨਿਪੁੰਨ ਹੋ ਗਏ। ਉਹਦਾ ਦਿਮਾਗ ਘੁੰਮਿਆ। ਆਚਾਰੀਆ ਦਰੌਨ ਨੇ ਕਿਹਾ ਵੀ ਚੱਲ ਤੂੰ ਜਦੋਂ ਆਇਆ ਸੈਂ ਮੈਂ ਤੈਨੂੰ ਐਕਸੈਪਟ ਨਹੀਂ ਕੀਤਾ, ਪ੍ਰਵਾਨ ਨਹੀਂ ਕੀਤਾ, ਪਰ ਹੁਣ ਮੈਂ ਤੈਨੂੰ ਐਕਸੈਪਟ ਕਰਦਾ, ਆ ਮੈਂ ਤੇਰਾ ਗੁਰੂ ਹਾਂ। ਉਹ ਸ਼ੂਦਰ ਸੀ, ਕਹਿੰਦਾ ਵੀ ਵਾਕਈ ਮੈਂ ਲੋਕਾਂ ਨੂੰ ਦੱਸਾਂਗੇ ਅਤੇ ਦੱਸਾਂਗਾ ਨਾ ਵੀ ਮੇਰਾ ਗੁਰੂ ਫਲਾਣਾ ਜਿਹਨੇ ਅਰਜਨ ਨੂੰ ਸਿਖਾਇਆ। ਕਹਿੰਦਾ ਚਲੋ ਠੀਕ ਹੈ। ਜਦੋਂ ਉਸ ਇਕਲਵਿਆ ਨੂੰ ਭੀਲਾਂ ਦੇ ਘਰ ਵਿੱਚ ਪੈਦਾ ਹੋਣ ਵਾਲੇ ਨੂੰ ਉਸ ਆਚਾਰੀਆ ਦਰੌਨ ਨੇ ਆਪਣੇ ਗਲ ਨਾਲ ਲਾ ਲਿਆ, ਉਹਦਾ ਉਸਤਾਦ ਬਣ ਗਿਆ, ਚੇਲਾ ਪ੍ਰਵਾਨ ਕਰ ਲਿਆ, ਬ੍ਰਾਹਮਣ ਨੇ ਫਿਰ ਚਾਲ ਚੱਲੀ। ਉਹ ਕਹਿੰਦਾ ਵੀ ਸ਼ੂਦਰ ਇਹ ਆਚਾਰੀਆ ਦਰੌਣ ਦਾ ਚੇਲਾ ਹੋਵੇ, ਇਹ ਕਿਵੇਂ ਹੋ ਸਕਦਾ? ਬ੍ਰਾਹਮਣ ਨੇ ਚਾਲ ਚੱਲ ਕੇ ਕਹਿਣ ਲੱਗੇ ਵੀ ਤੂੰ ਇਹਦੇ ਤੋਂ ਕੁਝ ਮੰਗ। ਉਹ ਚੇਲਾ ਸੀ, ਜਦੋਂ ਉਸਤਾਦ ਨੇ ਮੰਗਿਆ, ਸੁਭਾਵਕ ਹੈ ਵੀ ਗੁਰੂ ਕੁਝ ਨਾ ਕੁਝ ਸਿਖਾਉਣ ਵਾਲਾ ਮੰਗੇ ਅਤੇ ਚੇਲਾ ਕਹਿੰਦਾ ਵੀ ਮੈਂ ਤੁਹਾਡੇ ਵਾਸਤੇ ਆਪਣੀ ਜਾਨ ਵੀ ਦੇ ਸਕਦਾ। ਕਹਿੰਦੇ ਵੀ ਇਹਦੇ ਤੋਂ ਕੁਝ ਮੰਗ। ਮੰਗਣਾ ਕੀ ਹੈ? ਬ੍ਰਾਹਮਣ ਨੇ ਕਿਹਾ ਵੀ ਤੂੰ ਇਹਦੇ ਤੋਂ ਮੰਗ ਲੈ ਇਹਦੇ ਹੱਥ ਦਾ ਅੰਗੂਠਾ। ਇਕਲਵਿਆ ਨੂੰ ਕਿਹਾ ਵੀ ਤੂੰ ਮੈਨੂੰ ਕੁਝ ਭੇਟਾ ਕਰ ਸਕਦਾ? ਕਹਿੰਦਾ ਮੰਗੋ, ਕੀ ਮੰਗਣਾ? ਕਹਿੰਦੇ ਵੀ ਮੈਨੂੰ ਆਪਣੇ ਸੱਜੇ ਹੱਥ ਦਾ ਅੰਗੂਠਾ ਦੇ ਦੇ। ਕਾਰਨ ਕੀ ਸੀ? ਵੀ ਇਹ ਕਮਾਨ ਦੇ ਚਿੱਲੇ ਦੇ ਵਿੱਚ ਪਾ ਕੇ ਤੀਰ ਜਦੋਂ ਉਂਗਲ ਅਤੇ ਅੰਗੂਠੇ ਦੇ ਨਾਲ ਖਿੱਚਦਾ ਅਤੇ ਤੀਰ ਚਲਾਉਂਦਾ, ਇਹਨੂੰ ਸਦਾ ਵਾਸਤੇ ਨਕਾਰਾ ਕਰ ਦਿੰਦੇ, ਇਹਨੂੰ ਕਿੰਨੇ ਪੁੱਛਣਾ? ਨਾ ਤੀਰ ਪਏਗਾ ਅਤੇ ਨਾ ਚਿੱਲੇ 'ਚ ਪਾ ਕੇ ਚਲਾਏਗਾ। ਹੋਇਆ ਕੀ? ਵੀ ਉਹਦਾ ਜਿਹੜਾ ਅੰਗੂਠਾ ਸੀ ਉਹਨੇ ਵੱਢ ਕੇ ਆਚਾਰੀ ਹਦਰੌਨ ਨੂੰ ਦੇ ਦਿੱਤਾ। ਕਾਰਨ ਕੀ? ਉਹ ਭੀਲਾਂ ਦੇ ਘਰ ਵਿੱਚ ਪੈਦਾ ਹੋਇਆ ਸੀ, ਸ਼ੂਦਰ ਸੀ, ਵੀ ਇਹ ਸ਼ੂਦਰ ਤੀਰਾਂ ਦਾ ਅਭਿਆਸ ਨਾ ਕਰ ਸਕੇ, ਸ਼ੰਭੂਕ ਰਿਸ਼ੀ ਭਗਤੀ ਨਾ ਕਰ ਸਕੇ। ਉਹਦਾ ਸਿਰ ਵਢਵਾ ਦਿੱਤਾ, ਇਹਦਾ ਅੰਗੂਠਾ ਵਢਵਾ ਦਿੱਤਾ। ਐਡਾ ਚਾਲਬਾਜ ਸੀ ਬ੍ਰਾਹਮਣ, ਉਹਨੇ ਜ਼ਾਤਾਂ ਪਾਤਾਂ ਦੇ ਆਧਾਰ 'ਤੇ ਵਰਨ ਵੰਡ ਕਰ ਦਿੱਤੀ। ਕੰਮ ਵੀ ਅਲੱਗ ਅਲੱਗ, ਤਿਉਹਾਰ ਵੀ ਅਲੱਗ ਅਲੱਗ, ਖਾਣਾ ਵੀ ਅਲੱਗ ਅਲੱਗ, ਧਰਮ ਦੇ ਚਿੰਨ੍ਹ ਵੀ ਅਲੱਗ ਅਲੱਗ, ਪਰ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਗਰੀਬਾਂ ਨੂੰ ਆਪਣੇ ਗਲ ਦੇ ਨਾਲ ਲਾਇਆ, ਜਿਨ੍ਹਾਂ ਨੂੰ ਕਦੀ ਲੋਕ ਚਮਿਆਰ, ਸ਼ੀਂਬਾ, ਨਾਈ, ਜੁਲਾਹਾ ਆ ਕੇ ਭਗਤੀ ਕਰਨ ਦਾ ਅਧਿਕਾਰ ਨਹੀਂ ਸਨ ਦਿੰਦੇ, ਧੱਕੇ ਮਾਰ ਕੇ ਕੱਢ ਦਿੰਦੇ ਸਨ, ਪਰ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਗਲ ਨਾਲ ਲਾ ਕੇ, ਕੇਵਲ ਗਲ ਨਾਲ ਹੀ ਨਹੀਂ ਲਾਇਆ, ਆਪਣੇ ਘਰ ਵਿੱਚ ਬਰਾਬਰ ਦਾ ਮਾਣ ਅਤੇ ਸਤਿਕਾਰ ਦਿੱਤਾ ਅਤੇ ਆਪਣੇ ਬਰਾਬਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਿਠਾਇਆ। ਪਰ ਅੱਜ ਵੀ ਗੁਰੂ ਘਰਾਂ ਦੇ ਵਿੱਚ ਪੰਗਤ ਹੈ, ਅਤੇ ਪੰਗਤ ਦਾ ਭਾਵ ਕੀ ਹੈ? ਵੀ ਕੋਈ ਵੀ ਆਵੇ, ਭਾਵੇਂ ਕੋਈ ਉੱਚਾ, ਨੀਵੇਂ, ਰਾਜਾ, ਭਿਖਾਰੀ ਹੈ, ਇੱਥੇ ਹਰ ਇੱਕ ਨੂੰ ਬਰਾਬਰ ਦਾ ਮਾਣ ਸਤਿਕਾਰ ਹੈ, ਸੰਗਤ ਦੇ ਨਾਲ ਪੰਗਤ ਹੈ। ਪੰਗਤ ਦਾ ਭਾਵ ਕੀ ਹੈ? ਇੱਥੇ ਕਿਸੇ ਦੇ ਨਾਲ ਭੇਦਭਾਵ ਨਹੀਂ। ਜਿਹੜੀ ਸਤਿਗੁਰੂ ਨੇ ਸਰੋਵਰਾਂ ਦੀ ਖੁਦਾਈ ਕਰਾਈ ਹੈ, ਸਰੋਵਰਾਂ ਦੀ, ਉਹ ਸਰੋਵਰ ਜਾਤਾਂ ਪਾਤਾਂ ਦੇ ਵਿਤਕਰੇ ਨੂੰ ਖਤਮ ਕਰਨ ਵਾਸਤੇ ਹੋਂਦ ਵਿੱਚ ਆਏ। ਸਤਿਗੁਰੂ ਨੇ ਜੇਕਰ ਹਰਿਮੰਦਰ ਸਾਹਿਬ ਦੀ ਧਰਤੀ 'ਤੇ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਕਰਵਾਈ ਹੈ, ਉਹਦਾ ਭਾਵ ਇਹ ਸੀ ਵੀ ਜਾਤਾਂ ਪਾਤਾਂ ਦਾ ਜਿਹੜਾ ਵਿਤਕਰਾ ਉਹ ਖਤਮ ਹੋ ਸਕੇ। ਜਾਤਾਂ ਪਾਤਾਂ ਦਾ ਵਿਤਕਰਾ ਖਤਮ ਹੋਵੇ ਅਤੇ ਇੱਥੇ ਜਿਹਨੂੰ ਉੱਚੀ ਜਾਤ ਵਾਲਾ, ਜਾਤ ਅਭਿਮਾਨੀ ਕਦੀ ਸ਼ੂਦਰ ਆਖਦਾ, ਉਹ ਵੀ ਇਸੇ ਪਾਣੀ ਵਿੱਚ ਇਸ਼ਨਾਨ ਕਰੇ। ਕੋਈ ਅਮੀਰ ਆਵੇ, ਉੱਚੀ ਜਾਤ ਦਾ ਹੰਕਾਰ ਕਰਨ ਵਾਲਾ ਆਵੇ, ਉਹ ਵੀ ਇਸੇ ਪਾਣੀ ਦੇ ਵਿੱਚ ਆ ਕੇ ਇਸ਼ਨਾਨ ਕਰੇ। ਇਸ ਕਰਕੇ ਸਤਿਗੁਰੂ ਨੇ ਸਰੋਵਰਾਂ ਦੀ ਖੁਦਾਈ ਪਾਣੀ ਦੀ ਕਿੱਲਤ ਨੂੰ ਮੁੱਖ ਰੱਖਦਿਆਂ ਹੋਇਆਂ, ਕਿਉਂਕਿ ਪਾਣੀ ਦੀਆਂ ਏਡੀਆਂ ਵਧੀਆ ਹੁਣ ਦੀ ਤਰ੍ਹਾਂ ਸਹੂਲਤਾਂ ਨਹੀਂ ਸਨ, ਪਾਣੀ ਦੀ ਕਿੱਲਤ ਨੂੰ ਦੂਰ ਕਰਨ ਵਾਸਤੇ ਅਤੇ ਜ਼ਾਤਾਂ ਪਾਤਾਂ ਦੇ ਵਿਤਕਰਿਆਂ ਨੂੰ ਖਤਮ ਕਰਨ ਵਾਸਤੇ ਸਤਿਗੁਰੂ ਨੇ
ਇਹ ਸਰੋਵਰ ਖੁਦਵਾਏ। ਬੌਲੀ ਦੀ ਖੁਦਾਈ ਸ਼੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ 'ਤੇ ਹੋਈ। ਬੌਲੀ ਦੀ ਖੁਦਾਈ ਦਾ ਮੇਨ ਕਾਰਨ ਸੀ ਵੀ ਜਿੱਥੋਂ ਇੱਕ ਸਾਡਾ ਪਿਆਰਾ ਸਿੱਖ ਜਲ ਛਕੇਗਾ, ਪਾਣੀ ਪੀਵੇਗਾ, ਉੱਥੋਂ ਜਾਤ ਅਭਿਮਾਨੀ ਵੀ ਪਾਣੀ ਪੀਣਗੇ ਅਤੇ ਉਸੇ ਪਾਣੀ ਵਿੱਚ ਇਸ਼ਨਾਨ ਸ਼ੂਦਰ ਕਰੇਗਾ, ਉਸੇ ਪਾਣੀ ਵਿੱਚ ਇਸ਼ਨਾਨ ਉੱਚੀ ਜਾਤ ਦਾ ਹੰਕਾਰ ਰੱਖਣ ਵਾਲਾ ਵੀ ਕਰੇਗਾ। ਸੰਗਤ ਅਤੇ ਪੰਗਤ ਅਤੇ ਸਰੋਵਰ, ਸਤਿਗੁਰੂ ਨੇ ਇਹ ਜ਼ਾਤਾਂ ਪਾਤਾਂ ਦੇ ਵਿਤਕਰਿਆਂ ਨੂੰ ਖਤਮ ਕਰਨ ਵਾਸਤੇ ਹੋਂਦ ਵਿੱਚ ਲਿਆਂਦੇ। ਇਸ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਰਹਿਮਤ ਕੀਤੀ ਹੈ ਵੀ ਆਪਣੇ ਸਮੇਂ ਦੇ ਦੌਰਾਨ, ਜੀਵਨ ਕਾਲ ਦੌਰਾਨ 15 ਭਗਤਾਂ ਦੀ ਬਾਣੀ ਇਕੱਠੀ ਕੀਤੀ ਹੈ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਇਹ ਹਵਾਲੇ ਮਿਲਦੇ ਨੇ ਕਿ ਲਗਭਗ 7 ਸਾਖੀਆਂ ਇਤਿਹਾਸ ਦੇ ਵਿੱਚ ਉਹ ਆਉਂਦੀਆਂ ਨੇ ਵੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਲਹਿਣੇ ਦੀ ਪਰਖ ਕੀਤੀ ਹੈ। ਕਦੀ ਇੱਕ ਗੰਦੇ ਟੋਏ ਦੇ ਵਿੱਚੋਂ ਬਾਟਾ ਕੱਢਣ ਦੀ ਗੱਲ ਆਈ ਹੈ, ਉਹ ਭਾਈ ਲਹਿਣੇ ਨੇ ਕੱਢਿਆ। ਧਰਮਸ਼ਾਲਾ ਦੇ ਵਿੱਚੋਂ ਮਰੀ ਚੂਹੀ ਨੂੰ ਬਾਹਰ ਸੁੱਟਣਾ, ਉਹ ਭਾਈ ਲਹਿਣੇ ਨੇ ਸਤਿਗੁਰੂ ਦਾ ਹੁਕਮ ਮੰਨਿਆ। ਕਿਤੇ ਮੁਰਦਾ ਖਾਣ ਦੀ ਗੱਲ ਆਈ, ਉਹ ਭਾਈ ਲਹਿਣੇ ਨੇ ਸਤਿਗੁਰੂ ਦਾ ਹੁਕਮ ਮੰਨਿਆ। ਕਿਤੇ ਪੈਂਦੇ ਮੀਂਹ ਦੇ ਵਿੱਚ ਕੰਧ ਉਸਾਰਨ ਦੀ ਗੱਲ ਆਈ, ਧਰਮਸ਼ਾਲਾ ਦੀ ਕੰਧ ਪੈਂਦੇ ਮੀਂਹ ਵਿੱਚ ਭਾਈ ਲਹਿਣਾ ਕਰਨ ਵਾਸਤੇ ਤਿਆਰ ਹੋ ਗਏ। ਇਹਨਾਂ ਸਾਖੀਆਂ ਦਾ ਭਾਵ ਇਹ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵੀ ਭਾਈ ਲਹਿਣਿਆ, ਮੈਂ ਤੇਰੀ ਇਹ ਪਰਖ ਤਾਂ ਕਰ ਰਿਹਾ ਸਾਂ। ਜਿਨ੍ਹਾਂ ਨੂੰ ਲੋਕ ਆਖਦੇ ਨੇ ਵੀ ਇਹ ਮਰੇ ਡੰਗਰ ਚੁੱਕਣ ਵਾਲਾ ਚਮਿਆਰ ਹੈ, ਪਰ ਧਰਮਸ਼ਾਲਾ ਦੇ ਵਿੱਚੋਂ ਮਰੀ ਚੂਹੀ ਨੂੰ ਬਾਹਰ ਕੱਢਣ ਦਾ ਭਾਵ ਇਹ ਹੈ ਵੀ ਤੂੰ ਮਰੇ ਹੋਏ ਪਸ਼ੂਆਂ ਨੂੰ ਚੁੱਕਣ ਵਾਲਿਆਂ ਨੂੰ ਵੀ ਪਿਆਰ ਕਰੇ। ਆ ਜਿਹੜੀ ਪੈਂਦੇ ਮੀਂਹ ਦੇ ਵਿੱਚ ਕੰਧ ਉਸਾਰਨ ਦੀ ਗੱਲ ਹੈ, ਇਹਦਾ ਭਾਵ ਇਹ ਹੈ ਵੀ ਤੂੰ ਜਿਹਨੂੰ ਲੋਕ ਤਰਖਾਣ ਜਾਂ ਮਿਸਤਰੀ ਕਹਿ ਕੇ ਕਹਿੰਦੇ ਵੀ ਇਹ ਸ਼ੂਦਰ ਹੈ, ਜਾਤ ਅਭਿਮਾਨੀ, ਪਰ ਤੂੰ ਉਹਨਾਂ ਮਿਸਤਰੀਆਂ ਨੂੰ ਵੀ ਆਪਣੇ ਗਲ ਦੇ ਨਾਲ ਲਾਏ ਅਤੇ ਇਹ ਗੰਦੇ ਨਾਲੇ ਦੇ ਵਿੱਚੋਂ ਜਿਹੜਾ ਕੌਲਾ ਕੱਢਣ, ਬਾਟਾ ਕੱਢਣ ਦੀ ਗੱਲ ਹੈ, ਇਹਦਾ ਭਾਵ ਇਹ ਹੈ। ਅੱਜ ਵੀ ਜਦੋਂ ਅਸੀਂ ਦੇਖਦੇ ਹਾਂ ਹਰੇਕ ਵਿਅਕਤੀ ਗਟਰ ਸਾਫ ਨਹੀਂ ਕਰਦਾ, ਪਰ ਉਹ ਜਿਹਨੂੰ ਅਸੀਂ ਸਟੂਲ ਕਾਸਟ ਕਹਿ ਦਿੰਦੇ ਹਾਂ, ਨੀਵੀਂ ਜਾਤ ਵਾਲਾ ਕਹਿ ਦਿੰਦੇ ਹਾਂ, ਉਹ ਗਟਰ ਸਾਫ ਕਰਦਾ ਹੈ, ਪਰ ਟੋਏ ਦੇ ਵਿੱਚੋਂ ਇਹ ਬਾਟਾ ਇਹ ਕੌਲਾ ਕੱਢਣ ਦੀ ਗੱਲ ਤਾਂ ਸੀ ਵੀ ਤੂੰ ਉਹਨਾਂ ਲੋਕਾਂ ਨੂੰ ਵੀ ਐਕਸੈਪਟ ਕਰ ਲਏ। ਜਦੋਂ ਸਤਿਗੁਰੂ ਮੁਰਦਾ ਖਾਣ ਵਾਸਤੇ ਭਾਈ ਲਹਿਣੇ ਨੂੰ ਆਖਦੇ ਨੇ, ਅਤੇ ਇੱਕ ਦਿਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਧਾਨਕਾਂ ਵਾਲਾ ਰੂਪ ਬਣਾ ਲਿਆ। ਧਾਨਕ ਕਿਹਾ ਜਾਂਦਾ ਵੀ ਜੰਗਲਾਂ ਦੇ ਵਿੱਚ ਜਾਂ ਆਮ ਪਿੰਡਾਂ ਥਾਵਾਂ 'ਤੇ ਇੱਦਾਂ ਦੇ ਲੋਕ ਆਪਣੇ ਨਾਲ 5-6-7 ਕੁੱਤੇ ਅਤੇ ਕੁੱਤੀਆਂ ਲੈ ਕੇ ਤੁਰ ਪੈਣਾ ਸ਼ਿਕਾਰ ਵਾਸਤੇ। ਜੇ ਉਹਨਾਂ ਨੂੰ ਕੋਈ ਬਿੱਲਾ ਮਿਲ ਗਿਆ ਅਤੇ ਉਹਨਾਂ ਨੇ ਬਿੱਲਾ ਮਾਰ ਦੇਣਾ, ਬਿੱਲੀ ਮਿਲ ਗਈ ਅਤੇ ਬਿੱਲੀ ਮਾਰ ਕੇ ਉਹਨਾਂ ਨੇ ਖਾ ਜਾਣੀ ਹੈ, ਇੱਦਾਂ ਦਾ ਸ਼ਿਕਾਰ ਕਰਕੇ ਉਹਨਾਂ ਨੇ ਮਾਰ ਕੇ ਖਾ ਜਾਣਾ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਹੱਥ ਦੇ ਵਿੱਚ ਲਿਆ ਇੱਕ ਡੰਡਾ ਅਤੇ ਤੁਰ ਪਏ। ਮਗਰ ਮਗਰ ਸਤਿਗੁਰੂ ਦੇ ਪਿਆਰੇ ਸਿੱਖ, ਹਜ਼ੂਰ ਨੇ ਕਿਹਾ ਵੀ ਚਲੇ ਜਾਓ, ਕੁਝ ਕੁ ਸਿੱਖ ਮੁੜ ਗਏ। ਬਾਅਦ 'ਚੋਂ ਹਜ਼ੂਰ ਨੇ ਥੋੜ੍ਹਾ ਜਿਹਾ ਗੁੱਸੇ ਦੇ ਵਿੱਚ ਆ ਕੇ ਜਾਣ ਵਾਸਤੇ ਆਖਿਆ, ਕਈ ਮੁੜ ਗਏ ਸਤਿਗੁਰੂ ਦੇ ਨਾਲ। ਅਜਿੱਤਾ ਰੰਧਾਵਾ ਸਤਿਗੁਰੂ ਦਾ ਪਿਆਰਾ ਸਿੱਖ, ਜਦੋਂ ਉਹ ਨਾ ਮੁੜਿਆ, ਹਜ਼ੂਰ ਨੇ ਉਹਦੇ ਇੱਕ ਡੰਡਾ ਵੀ ਇਤਿਹਾਸ ਕਹਿੰਦਾ ਮਾਰ ਦਿੱਤਾ, ਉਹ ਵੀ ਪਿਛਾਂ ਮੁੜ ਗਿਆ। ਭਾਈ ਲਹਿਣਾ ਨਹੀਂ ਮੁੜਿਆ, ਸਤਿਗੁਰੂ ਨੇ ਆਖਿਆ ਲਹਿਣਿਆ ਤੈਨੂੰ ਆਖਿਆ ਚਲਾ ਜਾ, ਕਹਿੰਦਾ ਸਤਿਗੁਰੂ ਉਹਨਾਂ ਦੇ ਘਰ ਸਨ, ਆਪੋ ਆਪਣੇ ਘਰ ਚਲੇ ਗਏ, ਪਰ ਤੁਹਾਡੇ ਤੋਂ ਬਿਨਾਂ ਮੇਰਾ ਕੋਈ ਘਰ ਨਹੀਂ, ਮੈਂ ਕਿੱਥੇ ਜਾਵਾਂ। ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਗਲ ਨਾਲ ਲਾਇਆ, ਭਾਈ ਲਹਿਣਿਆ ਜੇ ਵਾਕਈ ਮੇਰੇ ਨਾਲ ਆਇਆ ਅਤੇ ਹੁਕਮ ਮੰਨਣ ਵਾਸਤੇ ਤਤਪਰ ਹੈ। ਅਤੇ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਵੀ ਉਹ ਮੁਰਦਾ ਪਿਆ ਦਿਸ ਰਿਹਾ, ਹਾਂ ਉਹ ਮੁਰਦਾ ਦਿਸ ਰਿਹਾ ਮੈਨੂੰ, ਧਰਤੀ 'ਤੇ ਜ਼ਮੀਨ 'ਤੇ ਪਿਆ। ਭਾਵ ਕੀ ਸੀ ਵੀ ਜਿਹੜੇ ਧਾਨਕ ਹੁੰਦੇ ਨੇ, ਧਾਨਕਾਂ ਵਾਲਾ ਰੂਪ ਗੁਰੂ ਨਾਨਕ ਸਾਹਿਬ ਨੇ ਬਣਾਇਆ, ਜੇ ਉਹਨਾਂ ਨੂੰ ਸ਼ਿਕਾਰ ਕਰਨ ਵਾਸਤੇ ਕੁਝ ਮਿਲ ਜਾਂਦਾ ਤਾਂ ਉਹ ਖਾ ਲੈਂਦੇ ਨੇ, ਬਲਕਿ ਜੇ ਉਹਨਾਂ ਨੂੰ ਕੁਝ ਨਾ ਮਿਲੇ, ਭੁੱਖ ਲੱਗੀ ਹੋਵੇ ਅਤੇ ਮਰਿਆ ਹੋਇਆ ਕੋਈ ਜਾਨਵਰ ਵੀ ਉਹਨਾਂ ਨੂੰ ਮਿਲ ਜਾਵੇ ਤਾਂ ਉਹ ਖਾ ਲੈਂਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਉਹ ਮੁਰਦਾ ਪਿਆ ਉਹਨੂੰ ਖਾ, ਕਹਿੰਦਾ ਸਤਿਗੁਰੂ ਦੱਸੋ
ਸਿਰ ਵੱਲੋਂ ਖਾਵਾਂ ਕਿ ਪੈਰਾਂ ਵੱਲੋਂ? ਸਤਿਗੁਰੂ ਕਹਿੰਦੇ ਸਿਰ ਵੱਲੋਂ। ਭਾਈ ਲਹਿਣਾ ਗਿਆ, ਭਾਈ ਲਹਿਣੇ ਨੇ ਜਿਹੜਾ ਕੱਪੜਾ ਚੁੱਕਿਆ ਮੁਰਦੇ ਦੇ ਸਿਰ ਵੱਲੋਂ, ਅਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫੜ ਕੇ ਬਾਂਹ ਭਾਈ ਲਹਿਣੇ ਨੂੰ ਗਲ ਨਾਲ ਲਾ ਲਿਆ, ਇਹਦਾ ਭਾਵ ਇਹ ਹੈ ਵੀ ਜਿਹੜੇ ਧਾਨਕ ਨੇ ਮਾਫ਼ ਕਰਨਾ, ਜਿਨ੍ਹਾਂ ਨੂੰ ਸਾਂਸੀ ਆਖਿਆ ਜਾਂਦਾ ਹੈ, ਵੀ ਜਿਹੜੇ ਸਾਂਸੀ ਨੇ ਭਾਈ ਲਹਿਣਿਆ, ਇਹਦਾ ਭਾਵ ਇਹ ਹੈ ਵੀ ਤੂੰ ਉਹਨਾਂ ਨੂੰ ਵੀ ਆਪਣੇ ਗਲ ਨਾਲ ਲਾਈ। ਇਹਦਾ ਭਾਵ ਇਹ ਸੀ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਗਲ ਦੇ ਨਾਲ ਲਾਇਆ। ਪਰ ਜਿਨ੍ਹਾਂ ਜ਼ਾਤਾਂ ਪਾਤਾਂ ਵਰਣ ਵੰਡ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਨੂੰ ਕੱਢਿਆ, ਪਰ ਉਹਨਾਂ ਜ਼ਾਤਾਂ ਪਾਤਾਂ ਦੇ ਵਿੱਚ ਅੱਜ ਅਸੀਂ ਫਿਰ ਗਰਕ ਹੋ ਗਏ। ਦੇਖਿਆ ਜਾਂਦਾ ਸਤਿਗੁਰੂ ਨੇ ਬੜੀ ਰਹਿਮਤ ਕਰਕੇ ਲਗਭਗ 239 ਸਾਲਾਂ ਦਾ ਸਮਾਂ ਲੱਗਾ, ਖੰਡੇ ਦੀ ਪੌਲ ਸਤਿਗੁਰੂ ਨੇ ਆਨੰਦਪੁਰ ਸਾਹਿਬ ਦੀ ਧਰਤੀ 'ਤੇ ਦਿੱਤੀ। ਉਹਦਾ ਭਾਵ ਇਹ ਸੀ ਵੀ ਅੱਜ ਤੋਂ ਬਾਅਦ ਮੇਰਾ ਪਿਆਰਾ ਸਿੱਖ ਸਿੰਘ ਹੈ, ਸਿੰਘ ਦਾ ਅਰਥ ਹੈ ਸ਼ੇਰ, ਅਤੇ ਮੇਰੀਆਂ ਜਿਹੜੀਆਂ ਸਿੱਖ ਬੱਚੀਆਂ ਨੇ ਇਹ ਨੇ ਕੌਰ, ਰਾਜਕੁਮਾਰ, ਰਾਜਿਆਂ ਦੇ ਬੇਟੇ। ਪਰ ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਾਡੇ ਨਾਵਾਂ ਦੇ ਨਾਲੋਂ ਕੌਰ ਅਤੇ ਸਿੰਘ ਸ਼ਬਦ ਹੈ ਜਿਹੜਾ ਉਹ ਅਲੋਪ ਹੋ ਗਿਆ। ਅਸੀਂ ਆਪਣੇ ਨਾਂ ਦੇ ਨਾਲ ਕੇਵਲ ਜ਼ਾਤਾਂ ਪਾਤਾਂ ਲਾ ਰਹੇ ਹਾਂ, ਇਹ ਜੀ ਗਿੱਲ ਸਾਹਿਬ ਹੈ, ਇਹ ਢਿੱਲੋਂ ਸਾਹਿਬ ਹੈ, ਇਹ ਅਰੋੜਾ ਸਾਹਿਬ ਹੈ, ਇਹ ਸੰਧੂ ਸਾਹਿਬ ਹੈ। ਸਤਿਗੁਰੂ ਕਿਰਪਾ ਕਰਦੇ ਵੀ ਮਾਨਸ ਕੀ ਜ਼ਾਤ ਸਭ ਹੈ ਇੱਕ ਹੈ ਪਹਿਚਾਨਵੋ। ਉਸ ਅਕਾਲ ਪੁਰਖ ਪਰਮਾਤਮਾ ਨੇ ਅਮੀਰ ਗਰੀਬ ਉੱਚੇ ਨੀਵੇਂ ਵੱਡੇ ਦਾ ਸਰੀਰ ਪੰਜਾਂ ਤੱਤਾਂ ਦਾ ਬਣਾਇਆ। ਇਹੀ ਗੱਲ ਭਗਤ ਕਬੀਰ ਸਾਹਿਬ ਉੱਚੀ ਜ਼ਾਤ ਦਾ ਹੰਕਾਰ ਕਰਨ ਵਾਲੇ ਬ੍ਰਾਹਮਣ ਨੂੰ ਆਖਦੇ ਨੇ, ਬ੍ਰਾਹਮਣ ਤੂੰ ਆਪਣੇ ਆਪ ਨੂੰ ਉੱਚੀ ਜ਼ਾਤ ਵਾਲਾ ਕਹਿੰਦਾ? ਉਹ ਕਹਿੰਦਾ ਹਾਂ, ਪਰ ਮੈਨੂੰ ਦੱਸ ਕਾਹਦੇ ਆਧਾਰ 'ਤੇ? ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਣ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ, ਹਮ ਕਤ ਲੋਹੂ ਤੁਮ ਕਤ ਦੂਧ। ਤੇਰੇ ਸਰੀਰ ਦੇ ਵਿੱਚ ਖੂਨ ਹੈ ਅਤੇ ਖੂਨ ਮੇਰੇ 'ਚ ਹੈ, ਮੇਰੇ 'ਚ ਖੂਨ। ਜੇ ਤੂੰ ਉੱਚੀ ਜਾਤ ਵਾਲਾ, ਤੇਰੇ ਖੂਨ ਦੀ ਥਾਂ 'ਤੇ ਦੁੱਧ ਹੋਣਾ ਚਾਹੀਦਾ ਸੀ। ਦੁੱਧ ਜਿਸ ਰਸਤੇ ਸੰਸਾਰ ਦੇ ਵਿੱਚ ਤੂੰ ਆਇਆ, ਉਹੀ ਰਸਤਾ ਮੇਰਾ ਸੰਸਾਰ 'ਚ ਆਉਣ ਦਾ। ਜਿਨ੍ਹਾਂ ਪੰਜਾਂ ਤੱਤਾਂ ਦਾ ਸਰੀਰ ਤੇਰਾ ਬਣਿਆ, ਉਹਨਾਂ ਪੰਜਾਂ ਤੱਤਾਂ ਦਾ ਸਰੀਰ ਮੇਰਾ ਬਣਿਆ। ਤੇਰੇ ਸਰੀਰ 'ਚ ਵੀ ਹੱਡੀਆਂ ਖੂਨ ਅਤੇ ਮਿੱਝ ਹੈ, ਮੇਰੇ 'ਚ ਵੀ ਉਹੀ ਕੁਝ ਹੈ। ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਜੇ ਤੂੰ ਬ੍ਰਾਹਮਣ ਅਤੇ ਬ੍ਰਾਹਮਣੀ ਦੇ ਘਰ ਵਿੱਚ ਪੈਦਾ ਹੋਇਆ, ਤੋ ਆਣ ਬਾਟ ਕਾਹੇ ਨਹੀਂ ਆਇਆ। ਫਿਰ ਤੇਰੇ ਸੰਸਾਰ 'ਤੇ ਆਉਣ ਦਾ ਰਸਤਾ ਹੋਰ ਕਿਉਂ ਨਹੀਂ? ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ, ਤੂੰ ਕਿਵੇਂ ਬ੍ਰਾਹਮਣ ਬਣ ਗਿਆ, ਮੈਂ ਕਿਵੇਂ ਨੀਵੀਂ ਜਾਤ ਵਾਲਾ? ਹਮ ਕਤ ਲੋਹੂ ਤੁਮ ਕਤ ਦੂਧ, ਫਿਰ ਤੇਰੇ ਸਰੀਰ 'ਚ ਤਾਂ ਦੁੱਧ ਹੈ ਨਹੀਂ। ਇਸ ਕਰਕੇ ਸਤਿਗੁਰੂ ਨੇ ਇਹ ਕਿਰਪਾ ਰਹਿਮਤ ਕੀਤੀ, ਇਨਕਲਾਬੀ ਸਿਧਾਂਤ ਉਹਨਾਂ ਲੋਕਾਂ ਦੇ ਸਾਹਮਣੇ ਰੱਖੇ, ਅਤੇ ਜਾਤ ਅਭਿਮਾਨੀਆਂ ਦਾ ਜਿਹੜਾ ਅਭਿਮਾਨ ਸੀ, ਹੰਕਾਰ ਸੀ, ਉਹ ਗਰਕ ਕੀਤਾ, ਅਤੇ ਸਤਿਗੁਰੂ ਨੇ ਜ਼ਾਤਾਂ ਪਾਤਾਂ ਦੇ ਵਿੱਚੋਂ ਕੱਢਿਆ। ਪਰ ਉਹਨਾਂ ਜ਼ਾਤਾਂ ਪਾਤਾਂ ਦੇ ਵਿੱਚ ਅੱਜ ਅਸੀਂ ਫਿਰ ਗਰਕ ਹੋ ਰਹੇ ਹਾਂ। ਸਭ ਤੋਂ ਪਹਿਲੀ ਗੱਲ ਇਹ ਵੀ ਜਿਨ੍ਹਾਂ ਗੁਰੂ ਘਰਾਂ ਦੇ ਵਿੱਚੋਂ ਜ਼ਾਤਾਂ ਪਾਤਾਂ ਦੇ ਵਿਤਕਰੇ ਮਿਟਣੇ ਸਨ, ਅਸੀਂ ਗੁਰੂ ਘਰਾਂ ਦੇ ਨਾਮ ਹੀ ਜ਼ਾਤਾਂ ਪਾਤਾਂ ਦੇ ਆਧਾਰ 'ਤੇ ਰੱਖ ਦਿੱਤੇ। ਇਹ ਜੱਟਾਂ ਦਾ ਗੁਰਦੁਆਰਾ ਹੈ, ਇਹ ਭਾਪਿਆਂ ਦਾ ਗੁਰਦੁਆਰਾ ਹੈ, ਇਹ ਰਮਦਾਸੀਆਂ ਦਾ ਗੁਰਦੁਆਰਾ ਹੈ, ਇਹ ਚਮਿਆਰਾਂ ਦਾ ਗੁਰਦੁਆਰਾ ਹੈ। ਪੁੱਛੋ ਤੁਸੀਂ ਕੌਣ ਹੁੰਦੇ ਹੋ? ਕੋਈ ਕਹਿੰਦਾ ਜੀ ਮੈਂ ਜੱਟ ਸਿੱਖ ਹਾਂ, ਦੂਜਾ ਉੱਠਦਾ ਉਹ ਕਹਿੰਦਾ ਜੀ ਮੈਂ ਅਰੋੜਾ ਸਿੱਖ ਹਾਂ, ਅਤੇ ਤੀਜਾ ਉੱਠਦਾ ਉਹ ਕਹਿੰਦਾ ਜੀ ਮੈਂ ਰਮਦਾਸੀਆ ਸਿੱਖ ਹਾਂ। ਅੱਜ ਤੱਕ ਕਿਸੇ ਨੇ ਆਖਿਆ ਵੀ ਮੈਂ ਗੁਰਸਿੱਖ ਹਾਂ? ਕਿੰਨਾ ਚੰਗਾ ਹੋਵੇ ਜੇ ਅਸੀਂ ਆਖੀਏ ਵੀ ਗੁਰਸਿੱਖ ਹਾਂ। ਸਾਨੂੰ ਸਤਿਗੁਰੂ ਨੇ ਅਰੋੜੇ ਸਿੱਖ ਜਾਂ ਜੱਟ ਸਿੱਖ ਜਾਂ ਰਮਦਾਸੀਏ ਸਿੱਖ ਨਹੀਂ ਬਣਾਇਆ, ਸਾਨੂੰ ਗੁਰੂ ਸਾਹਿਬਾਨ ਨੇ ਗੁਰਸਿੱਖ ਬਣਾਇਆ। ਅੱਜ ਗੁਰਸਿੱਖ ਬਣਨ ਵਾਸਤੇ ਤਿਆਰ ਨਹੀਂ, ਪਰ ਜ਼ਾਤਾਂ ਪਾਤਾਂ ਦੇ ਆਧਾਰ 'ਤੇ ਅਸੀਂ ਗੁਰੂ ਘਰ ਉਸਾਰ ਦਿੱਤੇ। ਇਸ ਕਰਕੇ ਚੰਗਾ ਹੋਵੇ ਅੱਜ ਵੀ ਜਿਨ੍ਹਾਂ ਲੋਕਾਂ ਨੂੰ ਅਸੀਂ ਨੀਵੇਂ ਜਾਂ ਨੀਚ ਆਖ ਰਹੇ ਹਾਂ, ਬਰਾਬਰ ਦਾ ਮਾਣ ਅਤੇ ਸਤਿਕਾਰ ਉਹਨਾਂ ਨੂੰ ਗੁਰੂ ਘਰਾਂ ਦੇ ਵਿੱਚ ਦਈਏ। ਬਰਾਬਰ ਦਾ ਮਾਣ ਸਤਿਕਾਰ ਦੇਣ ਦਾ ਭਾਵ ਇਹ ਹੈ, ਭਗਤ ਰਵਿਦਾਸ ਆਖਦੇ ਨੇ ਵੀ ਦੁਨੀਆਂ ਦੇ ਲੋਕ ਜਿਨ੍ਹਾਂ ਨੂੰ ਕਦੀ ਇਹ ਕਹਿੰਦੇ ਸਨ ਵੀ ਇਹ ਸ਼ੂਦਰ ਨੀਵੀਂ ਜਾਤ ਵਾਲਾ, ਇਹਦੇ ਪਰਛਾਵੇਂ ਦੇ ਨਾਲ ਸਾਰਾ ਜਗਤ ਭੇਟ ਸਕਦਾ, ਪਰ ਮੇਰੇ ਮਾਲਕਾ ਤੂੰ ਬੜਾ ਬੇਅੰਤ ਹੈ, ਤੂੰ ਨੀਵਿਆਂ ਅਤੇ ਨੀਚਾਂ ਦੇ ਸਿਰ 'ਤੇ ਛਤਰ ਚਲਾਉਣ ਵਾਲਾ। ਕਹਿੰਦੇ ਐਸੀ ਲਾਲ ਤੁਝ ਬਿਨ ਕੌਣ ਕਰੇ,
ਇਸ ਤਰ੍ਹਾਂ ਦੀ ਰਹਿਮਤ, ਇਸ ਤਰ੍ਹਾਂ ਦੀ ਕਿਰਪਾ ਤੇਰੇ ਤੋਂ ਬਿਨਾਂ ਹੋਰ ਕੌਣ ਕਰ ਸਕਦਾ? ਗਰੀਬ ਨਿਵਾਜ ਗੁਸਈਆ ਮੇਰਾ, ਗਰੀਬਾਂ ਨੂੰ ਨਿਵਾਜਣ ਵਾਲਾ ਮੇਰਾ ਮਾਲਕ ਤੂੰ ਹੈ। ਮੱਥ ਹੈ ਛਤਰ ਧਰੈ, ਨੀਚਾਂ ਦੇ ਸਿਰ ਦੇ ਉੱਪਰ ਛਤਰ ਚਲਾਉਣ ਵਾਲਾ ਵੀ ਤੂੰ ਹੈ। ਜਾ ਕੀ ਛੋਤ, ਛੋਤ ਦਾ ਅਰਥ ਹੈ ਭਿੱਟ। ਜਿਨ੍ਹਾਂ ਦੇ ਪਰਛਾਵੇਂ ਦੇ ਨਾਲ ਜਗਤ ਭਿੱਟਿਆ ਜਾਂਦਾ ਸੀ, ਜਾ ਕੀ ਛੋਤ ਜਗਤ ਕਹੁ ਲਾਗੈ, ਤਾਂ ਪਰ ਤੂੰ ਹੀ ਧਰੈ। ਧਰੈ ਦਾ ਅਰਥ ਹੈ ਵੀ ਤਰਸ ਕਰਦੈ, ਕਿਰਪਾ ਕਰਦੈ, ਉਹਨਾਂ ਦੀ ਸੁਣਦੈ ਤੂੰ, ਉਹਨਾਂ 'ਤੇ ਦਰਬ ਜਾਂਦੈ, ਢਲਦੈ ਉਹਨਾਂ ਦੇ ਮੁਤਾਬਕ। ਜਾਂ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਧਰੈ। ਕਹਿੰਦੇ ਨੀਚਾ ਹਾਂ ਊਚ ਕਰੈ ਮੇਰਾ ਗੋਬਿੰਦ, ਨੀਵਿਆਂ ਨੂੰ ਉੱਚੇ ਕਰਨ ਵਾਲਾ ਮੇਰਾ ਗੋਬਿੰਦ ਹੈ, ਨੀਚਾਂ ਨੂੰ ਉੱਚੇ ਬਣਾਉਣ ਵਾਲਾ। ਨੀਚਾਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਪਰ ਕਹਿੰਦੇ ਉਹ ਕਦੀ ਡਰਦਾ ਨਹੀਂ ਕਿਸੇ ਤੋਂ, ਉਹਨੂੰ ਕਿਸੇ ਦਾ ਵੀ ਡਰ ਨਹੀਂ। ਇਸ ਕਰਕੇ ਸਤਿਗੁਰੂ ਕਿਰਪਾ ਕਰਦੇ ਵੀ ਮਾਲਕਾ ਤੂੰ ਬੜਾ ਬੇਅੰਤ ਹੈ, ਕਿਉਂਕਿ ਤੂੰ ਹੀ ਆਪ ਹੈ ਜਿਹੜਾ ਪੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਪੇਖਾਰੀ, ਖਲ ਮੂਰਖ ਤੇ ਪੰਡਿਤ ਕਰਬੋ ਪੰਡਿਤ ਤੇ ਮੁਗਧਾਰੀ। ਭਿਖਾਰੀਆਂ ਨੂੰ ਰਾਜੇ ਬਣਾਉਣ ਵਾਲਾ ਤੂੰ ਹੈ ਤੇ ਰਾਜਿਆਂ ਨੂੰ ਭਿਖਾਰੀ ਬਣਾਉਣ ਵਾਲਾ ਤੂੰ ਹੈ। ਖਲ ਮੂਰਖ ਤੇ ਸਿਰੇ ਦੇ ਮੂਰਖਾਂ ਨੂੰ ਪੰਡਿਤ ਕਰਬੋ ਗਿਆਨਵਾਨ ਕਰਨ ਵਾਲਾ ਵੀ ਤੂੰ ਹੈ। ਪੰਡਿਤ ਤੇ ਮੁਗਧਾਰੀ, ਵੱਡੇ ਵੱਡੇ ਗਿਆਨਵਾਨਾਂ ਪੰਡਿਤਾਂ ਨੂੰ ਮੂਰਖ ਬਣਾਉਣ ਵਾਲਾ ਵੀ ਤੂੰ ਹੈ। ਇਸ ਕਰਕੇ ਤੂੰ ਬੜਾ ਬੇਅੰਤ ਹੈ। ਨੀਚਾਂ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨੀਵਿਆਂ ਨੂੰ ਉੱਚੇ ਬਣਾਉਣ ਵਾਲਾ ਉਹ ਕਿਸੇ ਤੋਂ ਡਰਦਾ ਨਹੀਂ। ਨਾਮ ਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ। ਭਗਤ ਨਾਮਦੇਵ ਜੀ, ਭਗਤ ਕਬੀਰ ਜੀ, ਭਗਤ ਤਿਲੋਚਨ ਜੀ, ਸਦਨਾ ਜੀ, ਭਗਤ ਸੈਨ ਜੀ, ਇਹਨਾਂ ਸਾਰਿਆਂ ਨੇ ਮਾਲਕਾ ਤੇਰਾ ਨਾਮ ਜਪਿਆ ਅਤੇ ਇਹਨਾਂ ਨੂੰ ਤੂੰ ਤਾਰ ਦਿੱਤਾ। ਪਰ ਇਹ ਨੀਵੀਆਂ ਜਾਤਾਂ ਵਿੱਚ ਪੈਦਾ ਹੋਣ ਵਾਲੇ ਸਨ, ਜਿਨ੍ਹਾਂ ਨੂੰ ਲੋਕ ਸ਼ੂਦਰ ਅਤੇ ਨੀਵੇਂ ਆਖਦੇ ਸਨ, ਇਹ ਤਰ ਗਏ। ਕਹਿ ਰਵਿਦਾਸ ਸੁਣੋ ਰੇ ਸੰਤੋ, ਭਗਤ ਰਵਿਦਾਸ ਜੀ ਆਖ ਰਹੇ ਨੇ, ਐ ਸਤ ਸੰਗੀ ਜਣੋ ਸੁਣੋ, ਹਰ ਜੀਓ ਅਤੇ ਸਭੈ ਸਰੈ, ਮੇਰੇ ਮਾਲਕ ਤੋਂ ਸਭ ਕੁਝ ਸਰਦਾ, ਉਹ ਕਰਨ ਕਾਰਨ ਸਮਰੱਥ ਹੈ, ਜੋ ਚਾਹੇ ਉਹ ਕਰ ਸਕਦਾ ਅਤੇ ਉਹੀ ਹੋ ਸਕਦਾ। ਇਸ ਕਰਕੇ ਇੱਕ ਦੀ ਚਰਨ ਸ਼ਰਨ ਦੇ ਵਿੱਚ ਪਈਏ, ਸਮਝ ਪੈ ਜਾਵੇ ਗੁਰਬਾਣੀ ਦੇ ਇਨਕਲਾਬੀ ਸਿਧਾਂਤ ਪੜ੍ਹ ਕੇ ਵੀ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀਂ ਕੋਏ, ਨਾਨਕ ਤਿਸ ਬਲਿਹਾਰਨ ਹੈ, ਜਲ ਥਲ ਮਹੀਅਲ ਸੋਏ। ਸਤਿਗੁਰੂ ਕਿਰਪਾ ਕਰਨ ਸਾਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਦੇ ਕੇ ਨਿਵਾਜਣ। ਸਤਿਗੁਰੂ ਦੇ ਇਹ ਇਨਕਲਾਬੀ ਸਿਧਾਂਤ ਅਸੀਂ ਗਾ ਕੇ ਪੜ੍ਹ ਕੇ ਆਪਣੇ ਹਿਰਦਿਆਂ ਦੇ ਵਿੱਚ ਵਸਾਉਣ ਦਾ ਯਤਨ ਕਰੀਏ। ਕਰੋ ਕਿਰਪਾ। ਨੀਚੋਂ ਊਚ ਕਰੈ ਮੇਰਾ ਗੋਬਿੰਦ, ਨੀਚੋਂ ਊਚ ਕਰੈ ਮੇਰਾ ਗੋਬਿੰਦ, ਨੀਚਾ ਊਚ ਕਰੈ ਮੇਰਾ ਗੋਬਿੰਦ, ਨੀਚਾ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ, ਕਾਹੂ ਤੇ ਨਾ ਡਰੈ, ਜਾ ਕੀ ਛੋਤ ਜਗਤ ਕੋ ਲਾਗੈ, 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 ਤਾਂ ਪਰ ਤੂੰ ਹੀ ਡਰੈ, ਤਾਂ ਪਰ ਤੂੰ ਹੀ ਡਰੈ,
ਗਰੀਬ ਨਿਵਾਜ ਗੁਸਈਆਂ ਮੇਰਾ, ਗਰੀਬ ਨਿਵਾਜ ਗੁਸਈਆਂ ਮੇਰਾ, ਮਾਥੇ ਛਤਰ ਤਰੈ, ਮਾਥੇ ਛਤਰ ਤਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਨੀਚ ਊਚ ਕਰੈ ਮੇਰਾ ਗੋਬਿੰਦ, ਨੀਚ ਊਚ ਕਰੈ ਮੇਰਾ ਗੋਬਿੰਦ, ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਸਰਬੱਤ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।